ਕਰਨ ਹੱਥ ਫਿਰਤ ਫਿਰਤ ਪ੍ਰਭ ਆਇਆ ਭਰਿਆ ਤਉ ਸਿਰ ਨਾਏ ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ ਸਤਨਾਮ ਵਾਹਿਗੁਰੂ ਸਾਹਿਬ ਜੀ ਸਲੋਕ ਮਹਲਾ ਤੀਜਾ ਗੁਰ ਬਿਨ ਗਿਆਨ ਨਾ ਹੋਵੇ ਨਾ ਸੁਖ ਵਸੇ ਮਨ ਆਏ ਨਾਨਕ ਨਾਮ ਵਿਹੂਣੇ ਮਨ ਮੁਖੀ ਜਾਸਨ ਜਨਮ ਗਵਾਏ ਗੁਰਬਿਨ ਗਿਆਨ ਨਾ ਹੋਵੇ ਨਾ ਸੁਖ ਵਸੇ ਮਨ ਆਏ ਨਾਨਕ ਨਾਮ ਵਿਹੂਣੇ ਮਨ ਮੁਖੀ ਜਾਸਨ ਜਨਮ ਗਵਾਏ ਮਹਲਾ ਤੀਜਾ ਸਿੱਧ ਸਾਧਕ ਨਾਵੇਂ ਨੂੰ ਸਭ ਖੋਜ ਦੇ ਥੱਕ ਰਹੇ ਲਿਵ ਲਾਏ ਬਿਨ ਸਤਿਗੁਰੂ ਕਿਨੇ ਨਾ ਪਾਇਓ ਗੁਰਮੁਖ ਮਿਲੇ ਮਿਲਾਏ ਬਿਨ ਨਾਮੇ ਪਹਿਨਣ ਖਾਣ ਸਭ ਬਾਦ ਹੈ ਤਿਗ ਸਿੱਧੀ ਤਿਗ ਕਰਮਾਤ ਸਾ ਸਿੱਧ ਸਾ ਕਰਮਾਤ ਹੈ ਅਚਿੰਤ ਕਰੇ ਜਿਸ ਦਾਤ ਨਾਨਕ ਗੁਰਮੁਖ ਹਰ ਨਾਮ ਮਨ ਵਸੈ ਇਹਾ ਸਿੱਧ ਇਹਾ ਕਰਮਾਤ ਪੌੜੀ ਹਮ ਢਾਡੀ ਹਰ ਪ੍ਰਭ ਖਸਮ ਕੇ ਨਿਤ ਗਾਵੇ ਹਰ ਗੁਣ ਚੰਤਾ ਹਰ ਕੀਰਤਨ ਕਰਹਿ ਹਰ ਜਸ ਸੁਣੈ ਤਿਸ ਕਵਲਾ ਕੰਤਾ ਹਰ ਦਾਤਾ ਸਭ ਜਗਤ ਭਿਖਾਰੀਆਂ ਮੰਗਤ ਜਨ ਜਨਤਾ ਹਰ ਦੇਵੋ ਦਾਨ ਦਿਆਲ ਹੋਏ ਵਿੱਚ ਪਾਥਰ ਕਿਰਮ ਜਨਤਾ ਜਨ ਨਾਨਕ ਨਾਮ ਧਿਆਇਆ ਗੁਰਮੁਖ ਤਨ ਮੰਤਾ ਜਨ ਨਾਨਕ ਨਾਮ ਧਿਆਇਆ ਗੁਰਮੁਖ ਧਨਵੰਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰੂ ਜੁਗੋ ਜੁਗ ਅਟਲ ਤਖਤ ਚਮਰ ਛਤਰ ਜੀ ਦੇ ਮਾਲਕ ਦਸਾਂ ਪਾਤਸ਼ਾਹੀਆਂ ਦੀ ਆਤਮਕ ਜੋਤ ਸਮੁੱਚੀ ਮਨੁੱਖਤਾ ਦੇ ਸਾਂਝੇ ਰਹਿਬਰ
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਚ ਜੁੜ ਬੈਠੀ ਸਰਬੱਤ ਸਾਧ ਸੰਗਤ ਜੀ, ਸਾਰੇ ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਗੁਰਮੁਖ ਪਿਆਰੇ ਰਾਗੀ ਸਿੰਘਾਂ ਤੋਂ ਰੱਬੀ ਬਾਣੀ ਦਾ ਕੀਰਤਨ ਸੁਣਿਆ। ਕੀਰਤਨ ਸਰਵਣ ਕਰਕੇ ਭਾਗਾਂ ਵਾਲੇ ਬਣੇ ਹੋ। ਆਓ 650 ਅੰਗ ਤੇ ਜੋ ਕਥਾ ਹੈ ਪਹੁੰਚ ਚੁੱਕੀ ਹੈ। ਕੱਲ ਆਪਾਂ ਵਿਚਾਰ ਕੀਤੀ ਸੀ, ਪੌੜੀ ਦੇ ਵਿੱਚ ਸਤਿਗੁਰਾਂ ਨੇ ਬਚਨ ਕੀਤੇ ਸਨ, ਕੱਲ ਦੇ ਦੀਵਾਨ ਦੇ ਵਿੱਚ ਹੋਂ ਬਲਿਹਾਰੀ ਤਿੰਨ ਕੋ ਜੋ ਗੁਰਮੁਖ ਸਿੱਖਾ, ਅਸੀਂ ਉਸ ਗੁਰਮੁਖ ਤੋਂ ਬਲਿਹਾਰ ਜਾਂਦੇ ਹਾਂ। ਸਤਿਗੁਰੂ ਕਹਿੰਦੇ ਜਿਹੜਾ ਗੁਰਮੁਖ ਗੁਰੂ ਦਾ ਪੱਲਾ ਫੜ ਕੇ ਸਿੱਖੀ ਸਿੱਖਾ ਤੋਂ ਭਾਵ ਸਿੱਖੀ ਕਮਾਉਣੀ ਸਿੱਖਦਾ ਹੈ ਕਿ ਸਿੱਖੀ ਕਮਾਈ ਕਿਵੇਂ ਜਾਂਦੀ ਹੈ। ਸਿੱਖੀ ਕਮਾਉਣੀ ਬਹੁਤ ਔਖੀ ਹੈ, ਕਹਿਣਾ ਸੌਖਾ ਹੈ ਜਿਨ੍ਹਾਂ ਨੇ ਸਿੱਖੀ ਕਮਾਈ ਹੈ, ਕਿਉਂਕਿ ਖੰਡੇ ਨਾਲ ਤਿੱਖੀ ਹੈ ਤੇ ਵਾਲ ਨਾਲ ਬਰੀਕ ਹੈ, ਐਸਾ ਮਾਰਗ ਹੈ ਸਿੱਖੀ ਦਾ। ਇਹ ਆਪਾਂ ਕੱਲ ਵਿਚਾਰ ਕੀਤੀ ਕਿ ਹੇ ਸਤਿਗੁਰੂ ਮਹਾਰਾਜ ਕਹਿੰਦੇ ਜਿਹੜੇ ਤੇਰਾ ਨਾਮ ਤੇ ਆਉਂਦੇ ਨੇ, ਜੋ ਹਰ ਨਾਮ ਧਿਆਈ ਦੇ ਤਿੰਨ ਦਰਸ਼ਨ ਪਿੱਖਾ ਸੱਚੇ ਪਾਤਸ਼ਾਹ ਉਹਨਾਂ ਦੇ ਦਰਸ਼ਨ ਦਿਦਾਰ ਬਖਸ਼ ਦੋ। ਸੁਖਮਣੀ ਸਾਹਿਬ ਦੇ ਵਿੱਚ ਵੀ ਗੁਰਦੇਵ ਨੇ ਕਿਹਾ ਕੰਖੀ ਇੱਕ ਦਰਸ਼ ਤਿਹਾਰੋ ਨਾਨਕ ਗੁਣ ਸੰਗ ਮੋਹੇ ਉਧਾਰੋ, ਕਿ ਜਿਨ੍ਹਾਂ ਨੂੰ ਤੇਰੇ ਦਰਸ਼ਨਾਂ ਦੀ ਇੱਛਾ ਹੈ ਮੈਨੂੰ ਉਹਨਾਂ ਦਾ ਮਿਲਾਪ ਕਰਾ ਦੇ, ਮੇਰਾ ਵੀ ਆਧਾਰ ਹੋ ਜਾਵੇਗਾ। ਇਹ ਉੱਤਮ ਵਕਤੇ ਦੀ ਨਿਸ਼ਾਨੀ ਹੈ। ਉੱਤਮ, ਮੱਧਮ ਤੇ ਕਨਿਸ਼ਠ ਤਿੰਨ ਪ੍ਰਕਾਰ ਦੇ ਵਕਤੇ ਮੰਨੇ ਨੇ। ਉੱਤਮ ਵਕਤਾ ਉਹ ਹੁੰਦਾ ਜਿਹੜਾ ਆਪਣੇ ਆਪ ਨੂੰ ਉਪਦੇਸ਼ ਦੇਵੇ। ਸਤਿਗੁਰੂ ਮਹਾਰਾਜ ਤਾਂ ਖੁਦ ਆਪ ਨਿਰੰਕਾਰ ਦਾ ਸਰੂਪ, ਪਰ ਨਿਮਰਤਾ ਸਤਿਗੁਰੂ ਦੀ ਇੱਥੋਂ ਸਿੱਧ ਹੁੰਦੇ ਆ। ਸਤਿਗੁਰੂ ਉੱਤਮ ਵਕਤਾ ਹਨ ਕਿ ਜਿਹਨੂੰ ਤੇਰੇ ਦਰਸ਼ਨਾਂ ਦੀ ਲੋੜ ਹੈ ਮੈਨੂੰ ਦਰਸ਼ਨ ਬਖਸ਼, ਮੇਰਾ ਵੀ ਉਧਾਰ ਹੋ ਜਾਵੇ। ਐਡੀ ਨਿਮਰਤਾ ਨਹੀਂ ਤਾਂ ਅਜੋਕੇ ਸਮੇਂ ਦੇ ਵਿੱਚ ਬੜੇ ਪਖੰਡੀ ਤੇ ਦੇਹਧਾਰੀ ਗੁਰੂ ਬਣੇ ਬੈਠੇ ਆ, ਰੱਬ ਕਹਾਉਂਦੇ ਨੇ ਸਣ ਕੱਪੜੇ ਜੁੱਤੇ ਸਣੇ ਖਲਾ ਬਣੇ ਬੈਠੇ ਹੈ, ਪਰ ਨਿਰੰਕਾਰ ਦਾ ਸਰੂਪ ਹੋਣ ਦੇ ਬਾਵਜੂਦ ਅਸੀਂ ਨਿਮਰਤਾ ਦੇ ਵਚਨ ਕਰਦੇ ਹਾਂ। ਆਓ ਅੱਜ ਸਤਿਗੁਰੂ ਮਹਾਰਾਜ ਜੀ, ਗੁਰੂ ਅਮਰਦਾਸ ਪਾਤਸ਼ਾਹ ਸਾਨੂੰ ਕਲਯੁਗ ਦੇ ਜੀਵਾਂ ਨੂੰ ਕੀ ਉਪਦੇਸ਼ ਬਖਸ਼ਿਸ਼ ਕਰਦੇ ਨੇ। ਆਓ ਸਾਰੇ ਮਨ ਚਿੱਤ ਇਕਾਗਰ ਕਰੋ, ਪ੍ਰਭ ਕੀ ਉਸਤਤ ਕਰੋ, ਸੰਤ ਮੀਤ ਸਾਵਧਾਨ ਇਕਾਗਰ ਜੀਤ। ਚਿੱਤ ਦੀ ਇਕਾਗਰਤਾ ਜ਼ਰੂਰੀ ਹੈ। ਕੀਰਤਨ ਸੁਣਨ ਤੋਂ ਬਾਅਦ ਸੰਗਤ ਚਲੀ ਜਾਂਦੀ ਹੈ, ਬੈਠਿਆ ਕਰੋ, ਕਥਾ ਸੁਣਿਆ ਕਰੋ। ਜੇ ਕਥਾ ਗੁਰਬਾਣੀ ਦੇ ਅਰਥ ਪਤਾ ਲੱਗ ਜਾਣ ਤਾਂ ਕੀਰਤਨ ਦਾ ਆਨੰਦ ਦੁੱਗਣਾ ਚੌਕਣਾ ਹੋ ਜਾਵੇਗਾ। ਕਥਾ ਨੂੰ ਤਾਂ ਸਭ ਤੋਂ ਉੱਤਮ ਦਰਜਾ ਦਿੱਤਾ ਹੈ, ਸਭ ਤੋਂ ਉੱਤਮ ਹਰ ਕੀ ਕਥਾ, ਸਭ ਤੋਂ ਉੱਤਮ ਦਰਜਾ ਕਥਾ ਦਾ। ਦੇਖੋ 48 ਸਿੰਘਾਂ ਨੇ ਗੁਰੂ ਸਾਹਿਬ ਦੀ ਰਸਨਾ ਤੋਂ ਦਮਦਮਾ ਸਾਹਿਬ ਦੀ ਧਰਤੀ ਤੇ ਅਰਥ ਸੁਣੇ। 48 ਦੇ 48 ਸਤਿਗੁਰੂ ਕਲਗੀ ਧਰ ਦੀ ਰਸਨਾ ਤੋਂ ਅਰਥ ਸਰਵਣ ਕਰਕੇ ਵਧੇ ਮੁਕਤ ਨੂੰ ਪ੍ਰਾਪਤ ਹੋ ਗਏ ਸੀਗੇ।
ਗੁਰਬਾਣੀ ਦੇ ਜਦੋਂ ਆਪਾਂ ਅਰਥ ਪੜਾਂਗੇ, ਗੁਰਬਾਣੀ ਦੇ ਅਰਥ ਪੜਨ ਨਾਲ ਤੇ ਗੁਰਬਾਣੀ ਦੇ ਅਰਥ ਸੁਣਨ ਨਾਲ ਜਿਹੜੀ ਆਤਮਕ ਉਨਤੀ ਹੈ ਬਹੁਤ ਹੁੰਦੀ ਹੈ, ਸਾਧ ਸੰਗਤ ਦੀ ਅਵਸਥਾ ਬਣਦੀ ਹੈ, ਕੋਈ ਆਤਮਕ ਉਨਤੀ ਹੁੰਦੀ ਹੈ। ਆਓ ਕੀ ਸਤਿਗੁਰੂ ਅਮਰਦਾਸ ਮਹਾਰਾਜ ਅੱਗੇ ਉਪਦੇਸ਼ ਦਿੰਦੇ ਹਨ, ਸਰਵਣ ਕਰੀਏ ਜੀ। ਸਲੋਕ ਮਹਲਾ ਤੀਜਾ, ਗੁਰਬਿਨ ਗਿਆਨ ਨਾ ਹੋਵਈ, ਨਾ ਸੁਖ ਵਸੈ ਮਨ ਆਏ। ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਨੇ ਗੁਰੂ ਤੋਂ ਬਿਨਾਂ ਗਿਆਨ ਨਹੀਂ ਮਿਲਦਾ, ਪੂਏ ਗੁਰੂ ਤੋਂ ਬਿਨਾਂ। ਗੁਰੂ ਬਿਨਾਂ ਗੱਤ ਨੀ, ਸ਼ਾਹ ਬਿਨਾਂ ਪੱਤ ਨੀ, ਇੱਕ ਕਹਾਵਤ ਹੈ, ਗੁਰੂ ਬਿਨਾਂ ਗਿਆਨ ਨੀ ਮਿਲਦਾ। ਜਦੋਂ ਗਿਆਨ ਨੀ ਮਿਲਦਾ, ਨਾ ਸੁੱਖ ਵਸੈ ਮਨ ਆਏ, ਤੇ ਨਾ ਫਿਰ ਆਪਾਂ ਨੂੰ ਪੀਸ ਟੂ ਮਾਇੰਡ ਮਿਲਣੀ ਹੈ। ਜਦੋਂ ਗਿਆਨ ਨੀ ਮਿਲਿਆ, ਅੰਦਰ ਸ਼ਾਂਤੀ ਨੀ ਆ ਸਕਦੀ ਜਿੰਨਾ ਸਮਾਂ ਗਿਆਨ ਨੀ ਹੁੰਦਾ। ਕਈ ਜਗ੍ਹਾ ਗੁਰਬਾਣੀ ਚ ਪ੍ਰਮਾਣ ਦਿੱਤੇ ਨੇ, ਗੁਰਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ, ਗੁਰਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੇ। ਪੁੱਛੋ ਬ੍ਰਹਮੇ ਨਾਰਦ ਵੇਦ ਵਿਆਸੈ ਕੋਇ, ਭਾਈ ਰੇ ਗੁਰਬਿਨ ਗਿਆਨ ਨਾ ਹੋਇਆ। ਪੁੱਛੋ ਬ੍ਰਹਮੇ ਨਾਰਦ ਵੇਦ ਵਿਆਸੈ ਕੋਇ, ਵੱਡੇ ਵੱਡਿਆਂ ਦੀ ਗੱਲ ਕਰਤੀ, ਬ੍ਰਹਮਾ ਨੂੰ ਪੁੱਛ ਲੈ, ਨਾਰਦ ਨੂੰ, ਵੇਦ ਵਿਆਸ ਨੂੰ ਪੁੱਛ ਲੋ ਕਿ ਗੁਰੂ ਤੋਂ ਬਿਨਾਂ ਗਿਆਨ ਹੋਇਆ ਨਹੀਂ ਹੋਇਆ। ਸਾਧ ਸੰਗਤ ਜੀ, ਗੁਰੂ ਤੋਂ ਬਿਨਾਂ ਗਿਆਨ, ਪਰ ਗੁਰੂ ਪੂਰਾ ਹੋਵੇ, ਜਿਵੇਂ ਕੱਲ ਆਪਾਂ ਵਿਚਾਰ ਕੀਤੀ ਸੀ, ਗੁਰੂ ਵੀ ਬਹੁਤ ਪ੍ਰਕਾਰ ਦੇ ਨੇ। ਸਮਰੱਥ ਗੁਰੂ ਦਾ ਮਿਲਾਪ ਪੂਰੇ ਕਰਮਾਂ ਤੋਂ ਬਿਨਾਂ ਨਹੀਂ ਹੁੰਦਾ, ਤੇ ਸਮਰੱਥ ਗੁਰੂ ਤੋਂ ਬਿਨਾਂ ਪੂਰਨ ਗਿਆਨ ਨਹੀਂ ਹੁੰਦਾ। ਜਿੰਨਾ ਸਮਾਂ ਪੂਰਨ ਗਿਆਨ ਨਹੀਂ ਹੁੰਦਾ, ਅੰਦਰ ਸ਼ਾਂਤੀ ਨਹੀਂ ਆ ਸਕਦੀ। ਗੁਰਬਿਨ ਗਿਆਨ ਨਾ ਹੋਵਈ, ਨਾ ਸੁੱਖ ਵਸੈ ਮਨ ਆਏ, ਮਨ ਸ਼ਾਂਤ ਨਹੀਂ ਹੁੰਦਾ ਜਿੰਨਾ ਸਮਾਂ ਗੁਰੂ ਤੋਂ ਆਪਾਂ ਗਿਆਨ ਨਹੀਂ ਲੈਂਦੇ। ਗੁਰੂ ਤੋਂ ਬਿਨਾਂ ਗਿਆਨ ਨਹੀਂ ਹੁੰਦਾ। ਸੋ ਇੱਥੇ ਆਪਾਂ ਗੁਰੂ ਕੋਲੇ ਗੁਰਦੁਆਰੇ ਹੋਏ ਸੋਝੀ ਪਾਏ ਸੀ। ਗੁਰਦੁਆਰੇ ਦਾ ਅਰਥ ਹੀ ਇਹ ਹੈ ਵੀ ਇੱਥੇ ਸੋਝੀ ਪਾਉਣ ਵਾਸਤੇ ਗਿਆਨ ਦੀ ਪ੍ਰਾਪਤੀ ਦੀ ਆਉਣੇ ਆ। ਇਸ ਕਰਕੇ ਗੁਰੂ ਦਾ ਪੱਲਾ ਫੜੀਏ, ਗੁਰੂ ਦਾ ਜਦੋਂ ਪੂਰੇ ਦਾ ਲੜ ਫੜਾਂਗੇ ਫਿਰ ਗਿਆਨ ਮਿਲੇਗਾ, ਤੇ ਜਦੋਂ ਗਿਆਨ ਮਿਲੂ ਫਿਰ ਅੰਦਰ ਹਿਰਦੇ ਚ ਸ਼ਾਂਤੀ ਆਵੇਗੀ, ਨਹੀਂ ਆ ਨਹੀਂ ਸਕਦੀ। ਨਾਨਕ ਨਾਮ ਵਿਹੂਣ ਹੈ ਮਨ ਮੁਖੀ, ਜਾਸਨ ਜਨਮ ਗਵਾਏ। ਨਾਮ ਤੋਂ ਵਿਹੂਣ ਹੈ, ਖਾਲੀ ਪੁਰਖਾਂ ਦੀ ਹਾਲਤ ਦੱਸੀ ਹੈ ਜਿਹੜੇ ਨਾਮ ਤੋਂ ਬਿਨਾਂ ਨੇ। ਉਹ ਤਾਂ ਸਾਧ ਸੰਗਤ ਜੀ ਜਿਹੜੇ ਨਾਮ ਤੋਂ ਖਾਲੀ ਨੇ, ਨਾਮ ਨੀ ਜਪਦੇ, ਅੰਮ੍ਰਿਤ ਵੇਲੇ ਦੀ ਸੰਭਾਲ, ਰਹਿ ਰਾਸ ਦਾ ਸਮਾਂ ਨੀ ਸੰਭਾਲਦੇ, ਬਾਣੀ ਨੀ ਪੜ੍ਹਦੇ, ਉਹਨਾਂ ਤੋਂ ਤਾਂ ਬਾਣੀ ਚ ਕਈ ਜਗ੍ਹਾ ਪ੍ਰਮਾਣ ਦਿੱਤੇ ਆ ਵੀ ਡਰ ਕੇ ਰਹੋ, ਦੂਰ ਰਹੋ ਇਹੋ ਜਿਹੇ ਲੋਕਾਂ ਤੋਂ, ਅਵਾਇਡ ਦਾ ਬੈਡ ਕੰਪਨੀ। ਉਲਟੀ ਰੇ ਮਨ ਉਲਟੀ ਰੇ, ਸਾਕਤ ਸਿੰਘਰ ਉਲਟੀ ਰੇ। ਇੱਥੇ ਉਲਟੀ ਦਾ ਭਾਵ ਹੈ ਪਾਸਾ ਪਲਟ ਲੈ, ਜਿੱਥੇ ਸਾਕਤ ਹੈ ਨਾ ਉੱਥੇ ਖੜੀ ਨਾ, ਉਹ ਤੋਂ ਪਰਾਂ ਹੋ ਜਾ ਤੂੰ, ਨਹੀਂ ਜੈਸੀ ਸੰਗਤ ਵੈਸੀ ਰੰਗਤ ਤੈਨੂੰ ਚੜ ਜੂ, ਜਿੱਦਾਂ ਦਾ ਆਪ ਹੈ। ਕਿਉਂਕਿ ਸੰਗਤ ਦਾ ਪ੍ਰਭਾਵ ਪੈਂਦਾ ਮਨ ਤੇ, ਚੰਗਿਆਂ ਦੀ ਸੰਗਤ ਕਰਾਂਗੇ ਉਦਾਂ ਦਾ ਪ੍ਰਭਾਵ ਪਵੇਗਾ, ਜਿਹੜਾ ਮਨ ਹੈ ਸਾਡਾ ਪ੍ਰਭਾਵ ਕਬੂਲਦਾ ਹੈ। ਸੋ ਇਸ ਕਰਕੇ ਸਾਧ ਸੰਗਤ ਜੀ, ਨਾਮ ਵੀ ਹੁਣੇ ਆਦਮੀ ਵੀ ਹੁਣੇ ਦਾ ਅਰਥ ਹੈ ਜਿਹੜੇ ਨਾਮ ਤੋਂ ਖਾਲੀ ਨੇ, ਮਨਮੁਖੀ, ਮਨ ਦੇ ਪਿੱਛੇ ਚੱਲਣ ਵਾਲੇ ਮਨਮੁਖ ਨੇ। ਜਸਨ ਜਨਮ ਗਵਾਏ, ਹੀਰੇ ਜੈਸਾ ਜਨਮ ਹੈ ਟੌਡੀ ਬਦਲੇ ਜਾਏ। ਇਹ ਜਨਮ ਤਾਂ ਹੀਰਿਆਂ ਤੋਂ ਵੀ ਅਮੋਲਕ ਹੈ, ਪਰ ਨਾਮ ਨਾ ਜਪਣ ਕਰਕੇ, ਖਾਣ ਪੀਣ ਦੇ ਵਿੱਚ ਖਾਣਾ ਪੀਣਾ, ਹੱਸਣਾ ਸੌਣਾ ਵਿਸਰ ਗਿਆ ਹੈ, ਮਰਨਾ ਖਸਮ ਪਸਾਰ, ਖੁਆਰੀ ਕੀਨੀ ਤ੍ਰਿਗ ਜੀਵਨ ਨਹੀਂ ਰਹਿਣਾ। ਖਾਣਾ ਪੀਣਾ ਹੱਸਣਾ ਤੇ ਸੌਣਾ ਤਾਂ ਮਨਮੁੱਖਾਂ ਨੂੰ ਯਾਦ ਹੁੰਦਾ, ਮਰਨਾ ਭੁੱਲ ਜਾਂਦੇ ਨੇ।
ਜਦੋਂ ਮਰਨਾ ਭੁੱਲ ਜਾਂਦਾ ਫਿਰ ਰੱਬ ਵੀ ਭੁੱਲ ਜਾਂਦਾ। ਸਾਧ ਸੰਗਤ ਜੀ, ਮਨੁੱਖ ਗਲਤ ਕੰਮਾਂ ਚ ਪ੍ਰਵਿਰਤ ਹੋ ਜਾਂਦਾ ਹੈ। ਜਦੋਂ ਮਰਨਾ ਯਾਦ ਹੋਊਗਾ, ਅੱਗਾ ਯਾਦ ਹੋਊਗਾ, ਫਿਰ ਸਿਮਰਨ ਵੀ ਕਰੇਗਾ ਵੀ ਅੱਗੇ ਕਿਸੇ ਨੇ ਹਿਸਾਬ ਕਿਤਾਬ ਕਰਨਾ ਹੈ। ਕਈ ਤਾਂ ਕਹਿੰਦੇ ਨੇ ਇਹ ਜੱਗ ਮਿੱਠਾ, ਅਗਲਾ ਕਿਹਨੇ ਡਿੱਠਾ, ਖਾਓ ਪੀਓ ਮੌਜ ਕਰੋ, ਕਹਿੰਦੇ ਅੱਗਾ ਉੱਗਾ ਕਿਹਨੇ ਦੇਖਿਆ ਹੈ। ਗੁਰਬਾਣੀ ਤਾਂ ਜਗ੍ਹਾ ਜਗ੍ਹਾ ਅੱਗੇ ਦੀ ਗੱਲ ਕਰਦੀ ਹੈ, ਕਰੋ ਬੇਨਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਪੀਹਾਂ ਖਾਟ ਚਲੋ ਹਰ ਲਾਹਾ, ਅੱਗੇ ਵਸਣ ਸੁਹੇਲਾ। ਕਿ ਇਹ ਅੱਗੇ ਇਹਦਾ ਅਰਥ ਇਹ ਨਹੀਂ ਬਣਦਾ ਵੀ ਅੱਗੇ ਤੇਰਾ ਵਾਸਾ ਸੌਖਾ ਹੋ ਜਾਊਗਾ। ਅੱਗੇ ਵੀ ਦੁਨੀਆਂ ਹੈ, ਜਿਵੇਂ ਇਹ ਦੁਨੀਆਂ ਅੱਗੇ ਵੀ ਦੁਨੀਆਂ ਹੈ। ਜਿੱਥੇ ਸੂਖਮ ਸਰੀਰ ਨੇ ਜਾਣਾ, ਇਹ ਸਰੀਰ ਤਾਂ ਇੱਥੇ ਰਹਿ ਜਾਵੇਗਾ। ਫਰੀਦਾ ਕਿੱਥੇ ਤੈਂਡੇ ਮਾਪਿਆਂ, ਜਿੰਨੀ ਤੂੰ ਜਣਿਆ ਹੋਏ ਤੈ ਪਾਸੋ ਇਹ ਲੱਦ ਗਏ, ਤੂੰ ਅਜੇ ਨਾ ਪਤੀਣਿਆ। ਬਾਬਾ ਫਰੀਦ ਸਾਹਿਬ ਨੇ ਚੋਟ ਮਾਰੀ ਹੈ ਵੈਰਾਗ ਦੀ, ਕਿੱਥੇ ਨੇ ਤੇਰੇ ਮਾਪੇ ਜਿਨ੍ਹਾਂ ਨੇ ਤੈਨੂੰ ਜਨਮ ਦਿੱਤਾ। ਤੇਰੇ ਜਨਮਦਾਤੇ ਤੇਰੀਆਂ ਅੱਖਾਂ ਦੇ ਸਾਹਮਣੇ ਤੁਰ ਕੇ ਤੈਨੂੰ ਅਜੇ ਵੀ ਨਹੀਂ ਸਮਝ ਆਈ ਵੀ ਤੈਂ ਵੀ ਉੱਥੇ ਜਾਣਾ ਜਿੱਥੇ ਮਾਪੇ ਚਲੇ ਗਏ। ਜ਼ਰੂਰੀ ਨਹੀਂ ਮਾਪਿਆਂ ਨੇ ਪਹਿਲਾਂ ਜਾਣਾ, ਕਈ ਬੱਚੇ ਵੀ ਪਹਿਲਾਂ ਤੁਰ ਜਾਂਦੇ ਆ। ਸਤ ਸੰਗਤ, ਇਹ ਜ਼ਰੂਰੀ ਨਹੀਂ। ਮੌਤ ਦਾ ਨਹੀਂ ਪਤਾ ਕਦੋਂ ਆ ਜਾਵੇ, ਕਿਆ ਜਾਣਾ ਕਿ ਮਰਹੇਂਗੇ ਕੈਸਾ ਮਰਨਾ ਹੋਏ। ਜੇਕਰ ਸਹਿਬ ਮਨੋ ਨਾ ਬਿਸਰੇ ਤਾਂ ਸਹਿਲਾ ਮਰਨਾ, ਉਹਨਾਂ ਦਾ ਮਰਨਾ ਵੀ ਸੌਖਾ ਹੋ ਜਾਂਦਾ ਹੈ ਜਿਹੜੇ ਵਾਹਿਗੁਰੂ ਦਾ ਨਾਮ ਜਪਦੇ ਨੇ, ਸੌਖੇ ਤੁਰ ਜਾਂਦੇ ਨੇ ਸੰਸਾਰ ਤੋਂ। ਸੋ ਮਨਮੁੱਖ ਤਾਂ ਜਨਮ ਗਵਾ ਕੇ ਹੀਰਿਆਂ ਵਰਗਾ ਜਨਮ ਮਿਲਿਆ ਸੀ ਤੈਨੂੰ, ਕਿਸੇ ਕਵੀ ਨੇ ਲਿਖਿਆ ਤੈਨੂੰ ਭੇਜਿਆ ਸੀ ਲਾਲ ਵਿਹਾਂਜਨੇ ਨੂੰ ਢੇਰ ਹਿੰਗ ਜਵਾਇਣ ਦੇ ਲਾ ਬੈਠਾ, ਤੈਨੂੰ ਨਾਮ ਦਾ ਬਣਜ ਕਰਨ ਵਾਸਤੇ ਭੇਜਿਆ ਸੀ। ਇਹ ਦੇਹੀ ਮਿਲੀ ਹੈ ਜਿਹੜੀ ਭਈ ਪ੍ਰਾਪਤ ਮਨੁੱਖ ਦਿਹਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਵਿਸ਼ੇਸ਼ ਦਾਤਾਂ ਦਿੱਤੀਆਂ ਨੇ ਰੱਬ ਨੇ ਇਸ ਮਨੁੱਖ ਦੇਹੀ ਨੂੰ। ਮਨੁੱਖਾ ਦੇਹੀ ਚ ਗਿਆਨ ਹੈ, ਵਿਰਾਗ ਹੈ, ਵਿਵੇਕ ਹੈ, ਇਹ ਹੋਰ ਕਿਸੇ ਯੂਨੀ ਚ ਨਹੀਂ ਪ੍ਰਾਪਤ ਹੁੰਦਾ। ਕੇਵਲ ਤੇ ਕੇਵਲ ਓਨਲੀ ਫਾਰ ਹਿਊਮਨ ਬੀਂਗ, ਮਨੁੱਖਾ ਯੂਨੀ ਚ ਇਹ ਗਿਆਨ ਪ੍ਰਾਪਤ ਹੁੰਦਾ ਹੈ। ਮਨੁੱਖਾ ਯੂਨੀ ਪ੍ਰਾਪਤ ਕਰਕੇ ਸੇਵਾ ਕਰ ਸਕਦਾ, ਮਨੁੱਖਾ ਯੂਨੀ ਪ੍ਰਾਪਤ ਕਰਕੇ ਹੀ ਸਿਮਰਨ ਕਰ ਸਕਦਾ। ਜੇ ਇਹ ਜਨਮ ਹੱਥੋਂ ਲੰਘ ਗਿਆ ਨਾ ਤੇ ਕੌਡੀਆਂ ਦੇ ਬਦਲੇ ਜਾ ਰਿਹਾ, ਜਦੋਂ ਸਿਮਰਨ ਨਹੀਂ ਕਰਦਾ, ਕਰੋੜਾਂ ਅਰਬਾਂ ਪਤੀ ਹੋਵੇ ਚਾਹੇ, ਹੀ ਕੈਨੋਟ ਗੈਟ ਪੀਸ ਆਫ ਮਾਇੰਡ ਵਿਦਾਊਟ ਮੈਡੀਟੇਸ਼ਨ, ਬਿਨਾਂ ਸਿਮਰਨ ਤੋਂ ਉਹ ਮਨ ਦੀ ਸ਼ਾਂਤੀ ਨਹੀਂ ਪ੍ਰਾਪਤ ਕਰੂਗਾ। ਮਹਾਰਾਜ ਦੀ ਨਿਗਾਹ ਚ ਤਾਂ ਕੰਗਾਲ ਹੈ, ਕਿੱਡੇ ਕੋਈ ਧਨਾੜ ਹੈ ਜਿਹੜਾ ਸਿਮਰਨ ਨਹੀਂ ਕਰਦਾ। ਮਨਮੁੱਖ ਹੈ ਉਹ, ਮਨਮੁੱਖ ਕਹਿੰਦੇ ਹਾਸੇ ਖੇਡਿਆਂ ਚ ਲੱਗ ਕੇ, ਨਾਨਕ ਨਾਮ ਬਿਹੂਣੇ ਆਦਮੀ, ਨਾਨਕ ਨਾਮ ਬਿਹੂਣੇ ਮਨਮੁੱਖੀ, ਮਨਮੁੱਖ ਨਾਮ ਤੋਂ ਖਾਲੀ, ਜਸਨ ਜਨਮ ਗਵਾਏ, ਹੀਰੇ ਜੈਸਾ ਜਨਮ ਗਵਾ ਕੇ ਮਾਤ ਲੋਕ ਚੋਂ ਜਾਂਦੇ ਹਨ। ਮਹਲਾ ਤੀਜਾ, ਮਹਲਾ ਤੀਜਾ, ਸਤਿਗੁਰੂ ਮਹਾਰਾਜ ਅੱਗੇ ਕੀ ਉਪਦੇਸ਼ ਦਿੰਦੇ ਨੇ, ਸਰਵਣ ਕਰੋ ਜੀ। ਸਿੱਧ ਸਾਧਕ ਨਾਵੇ ਨੂੰ ਸਭ ਖੋਜਦੇ, ਤੱਕ ਰਹੇ ਲਿਵਲਾਏ। ਸਿੱਧ ਜਿਵੇਂ 84 ਸਿੱਧ ਹੋਏ ਨੇ, ਸਿੱਧ ਪੁਰਸ਼ ਜਿਨ੍ਹਾਂ ਨੇ ਸਾਧਿਆ ਆਪਣੇ ਆਪ ਨੂੰ, ਅਸਲ ਚ ਉਹਨੂੰ ਸਿੱਧ ਕਹਿੰਦੇ ਆ। ਸਿੱਧ ਸਾਧਕ, ਸਿੱਧ ਸ਼ਕਤੀਆਂ ਵਾਲੇ, ਸਾਧਕ ਸਾਧਨਾ ਕਰਨ ਵਾਲੇ। ਨਾਵੇ ਨੋ ਸਭ ਖੋਜਦੇ, ਨਾ ਉਹਨੂੰ ਖੋਜਦੇ ਨੇ ਨਾਮ ਨੂੰ, ਪਰਮੇਸ਼ਰ ਨੂੰ ਖੋਜਦੇ ਨੇ, ਪਰ ਪੂਰੇ ਗੁਰੂ ਤੋਂ ਬਿਨਾਂ ਮਿਲਾਪ ਨਹੀਂ ਪਰਮੇਸ਼ਰ ਦਾ ਹੁੰਦਾ। ਥੱਕ ਰਹੇ ਲਿਵਲਾਏ, ਆਪਣੀ ਬਿਰਤੀਆਂ ਨੂੰ ਡਾ ਲਾ ਕੇ ਥੱਕ ਗਏ ਨੇ। ਸਿੱਧਾਂ ਨੂੰ ਵੀ ਪੂਰੇ ਗੁਰੂ ਦਾ ਜਦੋਂ ਮਿਲਾਪ ਹੋਇਆ ਗੁਰੂ ਨਾਨਕ ਸਾਹਿਬ ਦਾ, ਉਦੋਂ ਗਿਆਨ ਸਿੱਧਾਂ ਨੂੰ ਫਿਰ ਹੋਇਆ ਸੀ। ਸ਼ਬਦ ਜਿੱਤੀ ਸਿੱਧ ਮੰਡਲੀ, ਕੀਤੋ ਸੋ ਆਪਣਾ ਪੰਥ ਨਿਰਾਲਾ।
ਉਹਨਾਂ ਦਾ ਭਰਮ ਗੁਰੂ ਨਾਨਕ ਨੇ ਉਹਨਾਂ ਦਾ ਮਾਣ ਤੋੜਿਆ ਸੀ ਸਿੱਧਾਂ ਦਾ। ਉਹ ਸਿੱਧੀਆਂ ਦੀਆਂ ਤਾਕਤਾਂ ਚ ਰਿੱਧ ਸਿੱਧ ਸਭ ਮੋਹ ਹੈ ਨਾਮ ਨਾ ਵਸੇ ਮਨ ਆਏ, ਇੱਥੇ ਅੜਕੇ ਹੋਏ ਸੀ। ਰਾਜੇ ਭਰਥਰੀ ਨੂੰ ਪੂਰਨ ਗਿਆਨ ਕਿੱਥੋਂ ਮਿਲਿਆ? ਗੁਰੂ ਨਾਨਕ ਸਾਹਿਬ ਦੇ ਮਿਲਾਪ ਤੋਂ। ਬੜੀਆਂ ਪਹਿਲਾਂ ਸਮਾਧੀਆਂ ਲਾਈਆਂ, ਚੌਂਕੜੇ ਮਾਰੇ, ਕਿਤੋਂ ਸ਼ਾਂਤੀ ਨਹੀਂ ਆਈ। ਜਿਹੋ ਜਿਹਾ ਰਾਜ ਭਾਗ ਛੱਡ ਕੇ ਆਇਆ ਸੀ ਉਹੋ ਜਿਹੀ ਬੈਠਾ, ਸ਼ਾਂਤੀ ਨਹੀਂ ਆਈ, ਉਹ ਪੂਰਨ ਗਿਆਨ ਦੀ ਪ੍ਰਾਪਤੀ ਨਹੀਂ ਹੋਈ। ਸਿੱਧਾਂ ਕੋਲੇ ਸ਼ਕਤੀਆਂ ਸੀ, ਹਵਾ ਚੁੱਟ ਸਕਦੇ ਸੀ, ਮੂੰਹ ਚੋਂ ਅੱਗ ਕੱਢ ਸਕਦੇ ਸੀ, ਬੈਠੇ ਬੈਠੇ ਅਲੋਪ ਹੋ ਸਕਦੇ ਸੀ। ਇਹ 18 ਪ੍ਰਕਾਰ ਦੀਆਂ ਅਣਮਾਂ ਮਹਿਮਾਂ ਗਰਮਾਂ ਲਗਵਾਂ ਸਿੱਧੀਆਂ ਹੁੰਦੀਆਂ ਨੇ, ਪਰ ਵਾਹਿਗੁਰੂ ਦੇ ਪਿਆਰੇ ਤਾਂ ਇਹਨਾਂ ਤੋਂ ਉੱਪਰ ਉੱਠ ਜਾਂਦੇ ਨੇ ਸਿਮਰਨ ਕਰਕੇ, ਫਿਰ ਇਹ ਪਿੱਛੇ ਲੱਗ ਤੁਰਦੀਆਂ ਨੇ ਤਾਕਤਾਂ। ਜਿਹੜਾ ਇਹਨਾਂ ਚ ਫਸ ਗਿਆ ਉਹ ਰੱਬ ਦਾ ਮਿਲਾਪ ਨਹੀਂ ਕਰ ਸਕਦਾ, ਇਹਨਾਂ ਚ ਫਸੇ ਹੀ ਫਿਰ ਦੁਨੀਆਂ ਤੋਂ ਤੁਰ ਜਾਂਦਾ। ਇਹ ਮੋਹ ਹੈ ਇੱਕ ਤਰ੍ਹਾਂ ਦਾ, ਰਿੱਧ ਸਿੱਧ ਸਭ ਮੋਹ ਹੈ ਨਾਮ ਨਾ ਵਸੈ ਮਨ ਆਏ। ਜਿਹੜਾ ਇਹਨਾਂ ਦੇ ਚੱਕਰ ਚ ਪੈ ਗਿਆ ਫਿਰ ਉਹਦੇ ਅੰਦਰ ਨਾਮ ਨਹੀਂ ਵਸਦਾ, ਕਿਉਂ ਮਾਨਤਾ ਹੋਣ ਲੱਗ ਜਾਂਦੀ ਹੈ, ਮੱਥੇ ਟਿਕਣੇ ਸ਼ੁਰੂ ਹੋ ਜਾਂਦੇ ਆ। ਕੋਈ ਪ੍ਰੇਰਨਾ ਸਿੱਧੀ ਲੋਕਾਂ ਨੂੰ ਪ੍ਰੇਰ ਕੇ ਲੈ ਕੇ ਆਉਂਦੀ ਹੈ, ਪਰ ਵਾਹਿਗੁਰੂ ਦੇ ਪਿਆਰੇ ਜਿਨ੍ਹਾਂ ਦੀ ਮੰਜ਼ਿਲ ਵਾਹਿਗੁਰੂ ਦਾ ਮਿਲਾਪ ਹੈ ਉਹ ਇਹਨਾਂ ਨੂੰ ਐਕਸੈਪਟ ਨਹੀਂ ਕਰਦੇ, ਉਹ ਅੱਗੇ ਲੰਘ ਜਾਂਦੇ ਨੇ, ਫਿਰ ਇਹ ਪਿੱਛੇ ਲੱਗ ਤੁਰਦੀਆਂ ਨੇ। ਸੋ ਇਸ ਕਰਕੇ ਸਤਿਗੁਰੂ ਕਹਿੰਦੇ ਨੇ, ਸਿੱਧ ਸਾਧਕ ਸਾਧਨਾ ਕਰਨ ਵਾਲੇ ਸਿੱਧ ਲੋਕ ਤੈਨੂੰ ਖੋਜਦੇ ਆ ਸੱਚੇ ਪਾਤਸ਼ਾਹ, ਬੜੀਆਂ ਸਮਾਧੀਆਂ ਲਾ ਲਾ ਕੇ ਥੱਕਦੇ ਹਨ, ਪਰ ਪੂਰੇ ਗਿਆਨ ਤੋਂ ਬਿਨਾਂ ਨਹੀਂ ਤੈਨੂੰ ਪ੍ਰਾਪਤ ਕਰ ਸਕਦਾ ਕੋਈ। ਬਿਨ ਸਤਿਗੁਰ ਕਿਨੇ ਨਾ ਪਾਇਓ, ਗੁਰਮੁਖ ਮਿਲੇ ਮਿਲਾਏ। ਅਗਲੀ ਪੰਗਤੀ ਚ ਕਹਿ ਦਿੱਤਾ, ਥੱਕ ਗਏ ਸਿੱਧ ਸਾਧਕ ਸਮਾਧੀਆਂ ਲਾ ਕੇ ਤੈਨੂੰ ਨਹੀਂ ਪਾ ਸਕੇ, ਕਿਉਂ? ਕਿਉਂਕਿ ਪੂਰੇ ਗੁਰੂ ਦਾ ਮਿਲਾਪ ਨਹੀਂ ਜਿੰਨਾ ਸਮਾਂ ਹੁੰਦਾ ਪੂਰਾ। ਬਿਨ ਸਤਿਗੁਰ ਕਿਨੇ ਨਾ ਪਾਇਓ, ਬਿਨਾਂ ਸੱਚੇ ਸਤਿਗੁਰ ਤੋਂ ਵਾਹਿਗੁਰੂ ਦੀ ਪ੍ਰਾਪਤੀ ਨਹੀਂ ਹੁੰਦੀ। ਗੁਰਮੁਖ ਮਿਲੇ ਮਿਲਾਏ, ਤੇ ਗੁਰਮੁਖਾਂ ਦੀ ਸੰਗਤ ਦੇ ਵਿੱਚੋਂ ਹੀ ਮੇਲ ਹੁੰਦਾ ਪਰਮਾਤਮਾ ਦਾ। ਗੁਰਮੁਖ ਮਿਲੇ ਮਿਲਾਏ ਦਾ ਅਰਥ ਹੈ ਗੁਰਮੁਖ ਮਿਲੇ ਮਿਲੇ ਹੁੰਦੇ ਨੇ, ਤੇ ਜਿਹੜਾ ਗੁਰਮੁਖਾਂ ਦੀ ਸੰਗਤ ਕਰਦਾ ਉਹਨੂੰ ਮਿਲਾ ਦਿੰਦੇ ਹਨ। ਕਬੀਰ ਸੇਵਾ ਕੋ ਦੋਏ ਭਰੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ। ਸੰਤ ਕਹੋ ਜੇ ਆਪਾਂ ਵਿਚਾਰ ਨਿਤਾ ਪ੍ਰਤੀ ਕਰਦੇ ਹਾਂ, ਬਾਬਾ ਅਤਰ ਸਿੰਘ ਜੈਸੇ, ਬਾਬਾ ਗੁਰਬਚਨ ਸਿੰਘ ਖਾਲਸਾ, ਬਾਬਾ ਜਰਨੈਲ ਸਿੰਘ ਖਾਲਸਾ ਜੈਸੇ, ਜਿਹੜਾ ਵੀ ਇਹਨਾਂ ਮਹਾਤਮਾ ਦੇ ਬਾਬਾ ਜਰਨੈਲ ਸਿੰਘ ਖਾਲਸਾ ਦੇ ਦਰਸ਼ਨ ਕਰ ਲੈਂਦਾ ਕੋਈ ਕਿੱਡੇ ਨਸ਼ੇ ਵਿਸ਼ੇ ਕਰਨ ਵਾਲਾ ਹੁੰਦਾ, ਇਹ ਨਿਸ਼ਾਨੀ ਸਾਧ ਕੀ ਜਿੱਤ ਭੇਟ ਤਰੀਐ, ਉਹ ਉਸੇ ਸਮੇਂ ਪ੍ਰੇਰਿਆ ਜਾਂਦਾ ਸੀ, ਅੰਮ੍ਰਿਤ ਪਾਨ ਕਰ ਲੈਂਦਾ ਸੀ, ਕਿਉਂਕਿ ਗੁਰਮੁਖ ਸੀਗੇ ਅਸਲ ਮਹਿਣਿਆਂ ਚ ਬਾਬਾ ਜਰਨੈਲ ਸਿੰਘ ਜੀ, ਆਪ ਮਿਲੇ ਸੀ ਤੇ ਜੀ ਤੇ ਕਿਰਪਾ ਦ੍ਰਿਸ਼ਟੀ ਕਰਦੇ ਸੀ, ਉਹਨੂੰ ਵੀ ਮਿਲਾ ਦਿੰਦੇ ਸੀ ਪਰਮੇਸ਼ਰ ਨਾਲ। ਐਸਾ ਜੀਵਨ ਸੀ ਵੱਡੇ ਮਹਾਂਪੁਰਖ ਬਾਬਾ ਸੁੰਦਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ, 11ਵੇਂ ਮੁਖੀ ਦਮਦਮੀ ਟਕਸਾਲ ਦੇ। ਜੇ ਕਿਸੇ ਨਗਰ ਵਿੱਚ ਦੀ ਨੰਘ ਵੀ ਜਾਇਆ ਕਰਦੇ ਸੀ ਨਾ ਭਿੰਡਰਾਂ ਵਾਲੇ ਬਾਬਾ ਸੁੰਦਰ ਸਿੰਘ, ਛੇਤੀ ਕੀਤਿਆਂ ਤਾਂ ਲੋੜ ਹੀ ਨਹੀਂ ਸੀ ਪੈਂਦੀ ਉਹਨਾਂ ਨੂੰ ਵਚਨ ਕਰਨ ਦੀ, ਲੋਕ ਦਰਸ਼ਨ ਕਰਕੇ ਗੁਰਮਤ ਵੱਲ ਪ੍ਰੇਰੇ ਜਾਂਦੇ ਸੀ, ਕਿਉਂਕਿ ਆਪ ਜੀ ਨੇ ਸੁਣਿਆ ਸੀ ਕਿ ਉਹਨਾਂ ਦਾ ਨਿਯਮ ਬੜਾ ਪੱਕਾ ਸੀ, ਜਥੇ ਚ 25 ਸਿੰਘ ਰੱਖਦੇ, 25 ਸਿੰਘ ਉਹ ਰੱਖਦੇ ਸੀ ਜਿਹੜੇ ਸੱਤ ਬਾਣੀਆਂ, ਪੰਜ ਸਵੇਰੇ ਰਹਿ ਰਾਸ, ਕੀਰਤਨ, ਸੋਹਿਲਾ ਪੈਣ ਵੇਲੇ ਇਹਨਾਂ ਤੋਂ ਬਿਨਾਂ ਪੰਜ ਗ੍ਰੰਥੀ ਦਾ ਪਾਠ ਕਰੇ, ਜਾਂ 25 ਜਪ ਜੀ ਦੇ ਪਾਠ ਕਰੇ, ਜਾਂ 25,000 ਵਾਰ ਵਾਹਿਗੁਰੂ ਗੁਰਮੰਤਰ ਦਾ ਜਾਪ ਕਰੇ। ਐਸੇ ਸਿੰਘਾਂ ਨੂੰ ਬਾਬਾ ਜੀ ਜਥੇ ਚ ਰੱਖਿਆ ਕਰਦੇ ਸੀ। ਐਸਾ ਜੀਵਨ ਸੀ ਜਿੱਥੋਂ ਦੀ ਲੰਘ ਜਾਂਦੇ ਲੋਕ ਦਰਸ਼ਨ ਕਰਕੇ ਤਰ ਜਾਇਆ ਕਰਦੇ ਸੀ। ਸੋ ਐਸੇ ਜਿਹੜੇ ਗੁਰਮੁਖ ਹੁੰਦੇ ਨੇ, ਗੁਰਮੁਖ ਮਿਲੇ ਉਹ ਆਪ ਮਿਲੇ ਹੁੰਦੇ ਆ,
ਤੇ ਜਿਹੜਾ ਉਹਨਾਂ ਦੀ ਸੰਗਤ ਕਰਦਾ ਮਿਲਾ ਦਿੰਦੇ ਹਨ ਰੱਬ ਨੂੰ। ਸਾਸਦ ਸਾ ਕਰਮਾਤ ਹੈ ਅਚਿੰਤ ਕਰੇ ਜਿਸ ਦਾਤ। ਬਿਨ ਨਾਵ ਬਿਨ ਨਾਵੇਂ ਪਹਿਨਣ ਕਾਣ ਸਭ ਬਾਦ ਹੈ ਤਿਗ ਸਿੱਧੀ ਤਿਗ ਕਰਮਾਤ। ਬਿਨਾਂ ਨਾਮ ਤੋਂ ਪਹਿਨਣਾ ਤੇ ਖਾਣਾ ਇਹ ਸਾਧ ਸੰਗਤ ਦੀ ਬਾਤ ਦਾ ਅਰਥ ਹੈ ਬੇਅਰਥ ਹੈ। ਠੀਕ ਹੈ ਕੋਈ ਪਹਿਨੀ ਜਾਵੇ ਖਾਈ ਜਾਵੇ ਪਦਾਰਥ 36 ਪ੍ਰਕਾਰ ਦੇ ਪਰ ਉਹ ਕਿਸੇ ਕੰਮ ਨਹੀਂ। ਜਦੋਂ ਨਾਮ ਜਪਦਾ ਹੈ ਫਿਰ ਖਾਣਾ ਪੀਣਾ ਪਹਿਨਣਾ ਅੰਮ੍ਰਿਤ ਰੂਪ ਹੋ ਜਾਂਦਾ। ਅੰਮ੍ਰਿਤ ਖਾਣਾ ਅੰਮ੍ਰਿਤ ਪਹਿਨਣਾ ਨਾਨਕ ਨਾਮ ਬੜਾਈ ਹੋਏ। ਆਪ ਜੀ ਨੇ ਸੁਣਿਆ ਇਹ ਵੀ ਤੀਜੇ ਪਾਤਸ਼ਾਹ ਦੇ ਬਚਨ ਵਾ। ਬਿਨਾਂ ਨਾਮ ਤੋਂ ਖਾਣਾ ਪੀਣਾ ਖਾਣਾ ਪੀਣਾ ਪਹਿਨਣਾ ਬਾਦ ਦਾ ਅਰਥ ਹੈ ਬੇਅਰਥ ਹੈ। ਬਿਨ ਨਾਵ ਹੈ ਪਹਿਨਣ ਖਾਣ ਸਭ ਬਾਦ ਹੈ। ਧਿਕ ਸਿੱਧੀ ਸਿੱਧੀ ਦਾ ਅਰਥ ਹੈ ਸ਼ਕਤੀ। ਅਣਮਾ ਮਹਿ ਯੋਗ ਮਤ ਦੇ ਅਨੁਸਾਰ ਅਣਮਾ ਮਹਿਮਾ ਗਰਮਾ ਲਗਮਾ ਯੋਗ ਮਤ ਦੇ ਅਨੁਸਾਰ ਸਿੱਧੀ। ਧਿਕ ਸਿੱਧੀ ਧਿਕ ਦਾ ਅਰਥ ਹੈ ਧਿਰਗ ਹੈ ਇਹੋ ਜੀ ਸਿੱਧੀ ਵੀ ਧਿਰਗ ਹੈ ਬਿਨਾਂ ਨਾਮ ਸਿੱਧ। ਧਿਕ ਸਿੱਧੀ ਧਿਕ ਕਰਮਾਤ ਇਹ ਕਰਾਮਾਤ ਮੁਸਲਮਾਨ ਮਤ ਦੇ ਅਨੁਸਾਰ ਇਹ ਕਰਾਮਾਤ ਤੇ ਸਿੱਧੀ ਕੀ ਹੈ ਵੀ ਅਣਚਾਹੀ ਅਣਹੋਣੀ ਚੀਜ਼ ਹੋ ਜਾਵੇ ਉਹਨੂੰ ਕਹਿੰਦੇ ਨੇ ਕਰਾਮਾਤ ਸਿੱਧੀ। ਤੇ ਸਾਧ ਸੰਗਤ ਜੀ ਬਿਨਾਂ ਨਾਮ ਤੋਂ ਸਿੱਧੀ ਅਤੇ ਬਿਨਾਂ ਨਾਮ ਤੋਂ ਕਰਾਮਾਤ ਖਾਣਾ ਪੀਣਾ ਤੇ ਪਹਿਨਣਾ ਸਭ ਵਿਅਰਥ ਹੈ ਸਭ ਧਿਰਗ ਹੈ ਜੀ ਐਸਾ ਸਤਿਗੁਰੂ ਜੀ ਦੱਸ ਰਹੇ ਹਨ। ਸਾ ਸਿੱਧ ਸਾ ਕਰਮਾਤ ਹੈ ਅਚਿੰਤ ਕਰੇ ਜਿਸ ਦਾਤ। ਸਾ ਸਿੱਧ ਸਿੱਧ ਦਾ ਅਰਥ ਹੈ ਸਿੱਧ ਪੁਰਖ ਜਿਹਨੇ ਸਾਧੇ ਆਪਣੇ ਆਪ ਨੂੰ ਉਹੀ ਸਿੱਧ ਪੁਰਖ ਹੈ ਉਹੀ ਸਾ ਕਰਾਮਾਤ ਹੈ ਉਹੀ ਕਰਾਮਾਤੀ ਹੈ। ਕੌਣ ਅਚਿੰਤ ਕਰੇ ਜਿਸ ਦਾਤ ਅਚਿੰਤ ਜਿਸ ਨੂੰ ਵਾਹਿਗੁਰੂ ਪਰਮੇਸ਼ਰ ਚਿੰਤਾ ਤੋਂ ਰਹਿਤ ਕਰ ਦੇਵੇ ਅਚਿੰਤ ਕਰ ਦੇਵੇ ਅਚਿੰਤ ਕਰਕੇ ਤੇ ਨਾਮ ਦੀ ਦਾਤ ਦੇ ਦੇਵੇ ਵਾਹਿਗੁਰੂ ਪਰਮੇਸ਼ਰ ਕਿਰਪਾ ਦ੍ਰਿਸ਼ਟੀ ਕਰਕੇ ਅਚਿੰਤ ਅਵਸਥਾ ਬਖਸ਼ ਕੇ ਨਾਮ ਦੀ ਦਾਤ ਦੇ ਦੇਵੇ ਉਹੀ ਸਿੱਧ ਹੈ ਤੇ ਉਹੀ ਉਹੀ ਕਰਾਮਾਤ ਸਫਲੀ ਹੈ ਉਹੀ ਸਿੱਧ ਹੈ ਸਾ ਸਿੱਧ ਸਾ ਕਰਾਮਾਤ ਹੈ ਉਹੀ ਸਿੱਧ ਪੁਰਸ਼ ਹੈ ਤੇ ਉਹੀ ਕਰਾਮਾਤੀ ਹੈ ਜਿਸ ਨੂੰ ਵਾਹਿਗੁਰੂ ਪਰਮੇਸ਼ਰ ਚਿੰਤਾ ਤੋਂ ਰਹਿਤ ਕਰਕੇ ਨਾਮ ਦੀ ਦਾਤ ਬਖਸ਼ਿਸ਼ ਕਰ ਦੇਵੇ। ਨਾਨਕ ਗੁਰਮੁਖ ਹਰ ਨਾਮ ਮਨ ਵਸੈ ਇਹਾ ਸਿੱਧ ਇਹਾ ਕਰਮਾਤ। ਸਿੱਧੀ ਤੇ ਕਰਾਮਾਤ ਹੈ ਕੀ ਅਸਲ ਚ ਕਰਾਮਾਤ ਕਹਿੰਦੇ ਕਿਹਨੂੰ ਹੈ ਸਿੱਧੀ ਹੈ ਕੀ ਅਕੋਰਡਿੰਗ ਟੂ ਗੁਰਬਾਣੀ ਸਤਿਗੁਰੂ ਕਹਿੰਦੇ ਨਾਮ ਦਾ ਮਨ ਵਿੱਚ ਵਸ ਜਾਣਾ ਹੀ ਸਿੱਧੀ ਹੈ ਨਾਮ ਦਾ ਮਨ ਵਿੱਚ ਵਸ ਜਾਣਾ ਹੀ ਕਰਾਮਾਤ ਹੈ। ਹਰ ਇੱਕ ਦੇ ਹਿਰਦੇ ਚ ਨਾਮ ਨਹੀਂ ਵਸਦਾ ਸਭ ਸੰਗਤ ਜੀ ਗੁਰੂ ਦੀ ਕਿਰਪਾ ਹੁੰਦੀ ਹੈ ਇਹ ਕਰਾਮਾਤ ਇਹ ਹੈ ਕਿ ਹਿਰਦੇ ਚ ਨਾਮ ਦਾ ਵਸ ਜਾਣਾ ਅੱਠੇ ਪਹਿਰ ਨਾਮ ਨੂੰ ਧਿਆਉਣਾ ਏਡੂ ਵੱਡੀ ਕਰਾਮਾਤ ਕੀ ਹੋਵੇਗੀ। ਜਿਹੜਾ ਨਾਮ ਨੂੰ ਧਿਆਉਂਦਾ ਉਹਦੇ ਨਾਲ ਵੱਡਾ ਸਿੱਧ ਕੌਣ ਹੋਵੇਗਾ। ਅਸਲ ਸਿੱਧ ਉਹ ਹੈ ਅਸਲ ਕਰਾਮਾਤ ਉਹ ਹੈ ਨਾਨਕ ਗੁਰਮੁਖ ਜਿਹੜੇ ਗੁਰੂ ਦੇ ਮੁਤਾਬਕ ਚੱਲਣ ਵਾਲੇ ਗੁਰਮੁਖ ਨੇ ਹਰ ਨਾਮ ਮਨ ਵਸੈ
ਗੁਰਮੁਖਾਂ ਦੇ ਹਿਰਦੇ ਚ ਨਾਮ ਵਸ ਜਾਂਦਾ, ਉਹੀ ਅਸਲ ਚ ਸਿੱਧ ਨੇ ਤੇ ਉਹੀ ਕਰਾਮਾਤੀ ਹਨ। ਪੌੜੀ ਪੌੜੀ ਉਚਾਰਨ ਕਰਕੇ ਗੁਰੂ ਗਰੀਬ ਨਿਵਾਸ ਜੀ ਕਲਯੁਗ ਦੇ ਜੀਵਾਂ ਨੂੰ ਕੀ ਉਪਦੇਸ਼ ਦਿੰਦੇ ਨੇ, ਸਰਵਣ ਕਰੋ ਜੀ। ਹਮ ਢਾਡੀ ਹਰ ਪ੍ਰਭ ਕਸਮ ਕੇ, ਨਿਤ ਗਾਵੇ ਹਰ ਗੁਣ ਸ਼ੰਤਾ। ਢਾਡੀ ਕਹਿੰਦੇ ਨੇ ਜਸ ਗਾਉਣ ਵਾਲੇ ਨੂੰ। ਇਹ ਢਾਡੀ ਵਾਰਾਂ ਛੇਵੇਂ ਪਾਤਸ਼ਾਹ ਦੇ ਸਮੇਂ ਚੱਲੀਆਂ ਨੱਥਾ ਤੇ ਬਦੁੱਲਾ ਸੁਰ ਸਿੰਘ ਵਾਲੇ ਦੀ ਸੀ, ਜਿੱਥੋਂ ਦੇ ਬਾਬਾ ਵਿਧੀ ਚੰਦ ਜੀ ਹੋਏ ਹੈ। ਸਿੱਖ ਪੰਥ ਦੇ ਪਹਿਲੇ ਢਾਡੀ ਨੱਥਾ ਤੇ ਬਦੁੱਲਾ ਜੀ ਹੋਏ ਨੇ। ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਤੋਂ ਬਾਅਦ ਜਦੋਂ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ, ਰੰਬੀਆਂ ਨਾਲ ਖੋਪਰ ਰਹਿੰਦੇ ਜਾਂ ਤਸਵੀਰ ਬਦਲਦੀ ਕੌਮਾਂ ਦੀ, ਸਿੱਖ ਕੌਮ ਦੇ ਵਿੱਚ ਇੱਕ ਟਰਨਿੰਗ ਪੁਆਇੰਟ ਆਇਆ। ਪੰਜ ਜਾਮੇ ਸ਼ਾਂਤਮਈ ਤਰੀਕੇ ਨਾਲ ਨਿਗਾ ਦਿੱਤੇ ਮਾਲਾ ਫੇਰਦਿਆਂ, ਪਰ ਜਦੋਂ ਜ਼ਾਲਮ ਸ਼ਾਂਤਮਈ ਤਰੀਕੇ ਨਾਲ ਨਾ ਰਹਿਣ ਦੇਵੇ ਤਾਂ ਸ਼ਸਤਰ ਚੁੱਕਣਾ ਯੋਗ ਹੈ, ਤਾਂ ਅਯੋਗ ਨਹੀਂ ਯੋਗ ਹੈ। ਚੂੰਕਾਰਾ ਜਾਂ ਹਮਹੀਲ ਤੇ ਦਰਗੁਜਸਤ ਹਲਾਲ ਅਸਤ ਮੁਰਦਨ ਬਾਅਦ ਸ਼ਮਸ਼ੀਰ ਦਸਤ, ਫਿਰ ਸ਼ਮਸ਼ੀਰ ਚੱਕਣੀ ਯੋਗ ਹੈ। ਛੇਵੇਂ ਜਾਮੇ ਚ ਸ਼ਮਸ਼ੀਰ ਚੁੱਕ ਲਈ ਸੀ, ਇਹ ਕਿਰਪਾਨ ਛੇਵੇਂ ਜਾਮੇ ਚ ਆ ਗਈ ਸੀ ਸਿੱਖਾਂ ਕੋਲ, ਇਹਦੀ ਪ੍ਰਪੱਕਤਾ ਕਰਾਈ ਹੈ ਦਸਵੇਂ ਜਾਮੇ ਦੇ ਵਿੱਚ। ਆਤਮਾ ਦਾ ਅੰਗ ਬਣਾ ਦਿੱਤਾ ਕਿਰਪਾਨ ਨੂੰ ਕਿ ਭਾਈ ਕਿਰਪਾਨ ਜਦੋਂ ਕੋਈ ਸਿੱਖ ਇੱਥੋਂ ਤੱਕ ਚੜ੍ਹਾਈ ਵੀ ਕਰ ਜਾਵੇ ਮ੍ਰਿਤਕ ਸਰੀਰ ਤੋਂ ਵੀ ਪਰੇ ਨਹੀਂ ਕਰਨੀ, ਇਹ ਆਤਮਾ ਦਾ ਅੰਗ ਹੈ ਕਿਰਪਾਨ, ਕਿਰਪਾਨ ਲਾਉਣੀ ਲਾਉਣੀ। ਅਰਦਾਸ ਬੇਨਤੀ ਕਰੋ ਸਤਿਗੁਰੂ ਕਿਰਪਾ ਕਰਨ, ਕੋਈ ਜਹਾਜ਼ਾਂ ਦੇ ਵਿੱਚ ਵੀ ਐਸਾ ਰੂਪ ਸਮਾਂ ਬਣ ਆਵੇਗਾ, ਆਊਗਾ ਸਮਾਂ, ਖਾਲਸੇ ਦਾ ਰਾਜ ਹੋਣਾ ਪੂਰੇ ਵਰਲਡ ਚ, ਪੂਰੀ ਦੁਨੀਆਂ ਚ ਇੱਕ ਐਸਾ ਰੂਲ ਬਣ ਜੂ ਜਹਾਜ਼ਾਂ ਚ ਵੀ ਕਿਸੇ ਨੇ ਰੋਕਿਆ ਨਹੀਂ ਕਰਨਾ। ਸਮਾਂ ਸਮਾਂ ਬਲਵਾਨ ਹੁੰਦਾ, ਇੰਤਜ਼ਾਰ ਕਰੋ। ਇੱਕ ਦਿਨ ਪੂਰੇ ਇਕੱਲੇ ਪੰਜਾਬ ਦੇ ਵਿੱਚ ਨਹੀਂ, ਪੂਰੇ ਆਲ ਵਰਲਡ ਦੇ ਵਿੱਚ ਇੱਕ ਦਿਨ ਰਾਜ ਹੋਣਾ ਖਾਲਸੇ ਦਾ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ, ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ। ਇਹ ਬਾਬਾ ਦੀਪ ਸਿੰਘ ਵਰਗੀਆਂ ਰੂਹਾਂ ਨੇ ਆ ਕੇ ਖਾਲਸਾ ਰਾਜ ਕਾਇਮ ਕਰਨਾ, ਇਹ ਸਮਾਂ ਤਾਂ ਲੱਗ ਸਕਦਾ ਪਰ ਇਹ ਹੋਊਗਾ, ਪੂਰੇ ਵਿਸ਼ਵ ਦੇ ਵਿੱਚ ਖਾਲਸਾ ਰਾਜ ਹੋਵੇਗਾ। ਸਤ ਸੰਗਤ ਜੀ, ਇਸ ਕਰਕੇ ਆਓ, ਇਹ ਢਾਡੀ ਛੇਵੇਂ ਪਾਤਸ਼ਾਹ ਦੇ ਸਮੇਂ ਚੱਲੇ ਵੀਰ ਰਸੀ ਹੋਂ ਵੀ ਅਕਾਲ ਤਖ਼ਤ ਅੱਗੇ ਢਾਡੀ ਸਿੰਘ ਵਾਰਾਂ ਸੁਣਾਉਂਦੇ ਆ, ਮਰਿਆਦਾ ਚੱਲੀ ਆਉਂਦੀ ਹੈ। ਕਿਸ ਵਾਸਤੇ? ਕਿ ਵੀਰ ਰਸ ਭਰਿਆ ਜਾਵੇ, ਜੋਸ਼ ਭਰਿਆ ਜਾਵੇ, ਫਿਰ ਜ਼ੁਲਮ ਦੇ ਖਿਲਾਫ਼ ਚਾਰ ਜੰਗਾਂ ਘਸਮਾਣ ਦੀਆਂ ਲੜੀਆਂ ਤੇ ਜ਼ਾਲਮਾਂ ਦੇ ਦੰਦ ਖੱਟੇ ਕੀਤੇ ਛੇਵੇਂ ਜਾਮੇ ਚ। ਸਤਿਗੁਰੂ ਮਹਾਰਾਜ ਕਹਿੰਦੇ ਨੇ ਹਮ ਢਾਡੀ ਹਰ ਪ੍ਰਭ ਖਸਮ ਕੇ, ਅਸੀਂ ਢਾਡੀਆਂ ਗਵਈਏ ਹਾਂ ਖਸਮ ਮਾਲਕ ਦੇ, ਕੀ ਕਰਦੇ ਹਾਂ ਅਸੀਂ ਨਿਤ ਗਾਵੇ, ਅਸੀਂ ਉਹਦੇ ਗੁਣਾਂ ਨੂੰ ਗਾਉਣੇ ਆ, ਹਰ ਗੁਣ ਸ਼ੰਤਾ, ਸ਼ੰਤਾ ਦਾ ਅਰਥ ਹੁੰਦਾ ਜਸ਼, ਅਸੀਂ ਉਹਦੇ ਜਸ ਰੂਪੀ ਗੁਣਾਂ ਨੂੰ ਗਾਉਂਦੇ ਹਾਂ ਜੀ। ਹਰ ਕੀਰਤਨ ਕਰਹਿ ਹਰ ਜਸ ਸੁਣੈ ਹੈ ਤਿਸ ਕਵਲਾ ਕੰਤਾ। ਕਵਲਾ ਕੰਤਾ, ਕਵਲਾ ਦਾ ਅਰਥ ਹੈ, ਕਵਲਾ ਕਹਿੰਦੇ ਨੇ ਲਕਸ਼ਮੀ, ਕਾਂਤਾ ਦਾ ਅਰਥ ਹੈ ਪਤੀ, ਮਾਇਆ, ਕਮਲਾ ਦਾ ਅਰਥ ਮਾਇਆ ਵੀ ਹੈ। ਮਾਇਆ ਦਾ ਪਤੀ ਕੌਣ ਹੈ? ਮਾਇਆ ਦਾ ਪਤੀ ਹੈ ਪਰਮੇਸ਼ਰ, ਕਿਉਂਕਿ ਜਦੋਂ ਸੰਸਾਰ ਦੀ ਰਚਨਾ ਕੀਤੀ ਹੈ ਮਾਇਆ ਵੀ ਉਹਨੇ ਪੈਦਾ ਕੀਤੀ ਹੈ, ਉਸੇ ਦੀ ਇਹ ਪੈਦਾ ਕੀਤੀ ਹੋਈ ਹੈ। ਖੰਡਾ ਪ੍ਰਥਮੈ ਸਾਜ ਕੇ ਜਿਨ ਸਭ ਸੰਸਾਰ ਉਪਾਇਆ, ਇਹ ਚੰਡੀ ਦੀ ਵਾਰ ਦੇ ਵਿੱਚ ਆਉਂਦਾ ਪਾਠ ਦਸਮ ਗ੍ਰੰਥ ਚ।
ਬ੍ਰਹਮਾ ਵਿਸ਼ਨੂੰ ਮਹੇਸ਼ ਸਾਜ ਕੁਦਰਤੀ ਦਾ ਖੇਲ ਰਚਾਏ ਬਣਾਇਆ ਸਿਰਜੇ ਦਾਨੋ ਦੇਵਤੇ ਤਿਨ ਅੰਦਰ ਬਾਦ ਰਚਾਇਆ ਤੈ ਹੀ ਦੁਰਗਾ ਸਾਜ ਕਰ ਤੈ ਹੀ ਸਾਜੀ ਹੈ ਦੁਰਗਾ ਦੈਂਤਾਂ ਦਾ ਨਾਸ਼ ਕਰਾਇਆ ਦੁਰਗਾ ਦਾ ਅਰਥ ਹੈ ਆਦਿ ਸ਼ਕਤੀ ਜਿਹਨੇ ਦੈਂਤਾਂ ਦੇ ਦੰਦ ਖੱਟੇ ਕੀਤੇ ਇਹ ਦੁਸ਼ਟ ਦਮਨ ਦੇ ਰੂਪ ਦੇ ਵਿੱਚ ਮਹਾਰਾਜ ਨੇ ਆਪ ਦੰਦ ਖੱਟੇ ਕੀਤੇ ਸੀਗੇ ਵਡਿਆਈ ਚੰਡੀ ਨੂੰ ਦੇ ਦਿੱਤੀ ਲੋਕ ਤਾਂ ਕਿਸੇ ਦਾ ਕੰਮ ਆਪ ਕੀਤਾ ਹੋਇਆ ਆਪਣੀ ਆਪ ਵਡਿਆਈ ਕਰਾਉਂਦੇ ਆ ਤੇ ਗੁਰੂ ਸਾਡਾ ਐਡਾ ਮਿਹਰਬਾਨ ਹੈ ਕਾਰਜ ਆਪ ਕਰਨਾ ਤੇ ਵਡਿਆਈ ਕਿਸੇ ਨੂੰ ਦੇ ਦੇ ਜਿਵੇਂ ਬਾਬਾ ਬੁੱਢਾ ਜੀ ਨੂੰ ਵਡਿਆਈ ਦੇ ਦਿੱਤੀ ਮਾਤਾ ਗੰਗਾ ਜੀ ਨੂੰ ਕਹਿਤਾ ਜਾਓ ਜੇ ਪੁੱਤਰ ਦੀ ਦਾਤ ਚਾਹੁੰਦੇ ਹੋ ਤਾਂ ਗੁਰੂ ਘਰ ਦੇ ਗੁਰਮੁਖਾਂ ਤੋਂ ਮਿਲਦੀ ਹੈ ਉਹਨਾਂ ਦੀ ਅਰਦਾਸ ਨਾਲ ਮਿਲਦੀ ਹੈ ਗੁਰੂ ਘਰ ਦੇ ਸੰਤਾਂ ਦੀ ਅਰਦਾਸ ਨਾਲ ਕਹਿਣ ਲੱਗੇ ਸੰਤ ਕੌਣ ਨੇ ਕਹਿੰਦੇ ਬਾਬਾ ਬੁੱਢਾ ਜੀ ਤੋਂ ਵੱਡਾ ਸੰਤ ਕੌਣ ਹੋਊਗਾ ਉਹਨਾਂ ਕੋਲੇ ਗਏ ਗੁਰੂ ਸਾਹਿਬ ਆਪ ਵੀ ਸਭ ਕੁਝ ਕਰ ਸਕਦੇ ਸੀ ਉਹ ਤਾਂ ਆਪ ਨਿਰੰਕਾਰ ਸੀ ਪਰ ਵਡਿਆਈ ਦੇਣੀ ਸੀ ਬਾਬਾ ਬੁੱਢਾ ਸਾਹਿਬ ਆਪਣੇ ਭਗਤਾਂ ਨੂੰ ਆਪਣੇ ਪਿਆਰਿਆਂ ਨੂੰ ਵਡਿਆਈ ਦਿੰਦੇ ਆ ਕਰਦੇ ਸਾਰਾ ਕੁਝ ਆਪ ਏ ਨੇ ਸਤਿਗੁਰੂ ਸਾਹਿਬ ਹੁਣ ਆਪਣੇ ਚ ਕੀ ਤਾਕਤ ਆ ਕਥਾ ਕਰ ਲਾਂਗੇ ਤਾਂ ਗੁਰੂ ਵਡਿਆਈ ਦਿੰਦਾ ਕਰਾ ਆਪ ਰਹੇ ਨੇ ਜਿਉਂ ਬੁਲਾਵੇ ਤਿਉਂ ਬੋਲਾਂ ਸੁਣਦੀ ਉਹੀ ਬੁਲਾ ਰਹੇ ਨੇ ਸਤ ਸੰਗਤ ਜੀ ਕਿਸੇ ਚ ਕੀ ਤਾਕਤ ਹੈ ਆਪਣੇ ਚ ਕੀ ਤਾਕਤ ਹੈ ਆਪਾਂ ਕਥਾ ਕੀਰਤਨ ਕਰ ਲਵਾਂਗੇ ਐਵੇਂ ਮਾਣ ਸਿਰ ਤੇ ਚੱਕੀ ਕਰੀਏ ਇਹ ਗੁਰੂ ਸਾਹਿਬ ਇਹ ਕਰਾ ਰਹੇ ਨੇ ਉਹਦੇ ਹੁਕਮ ਤੋਂ ਬਿਨਾਂ ਇੱਕ ਸ਼ਬਦ ਨਹੀਂ ਬੋਲ ਸਕਦਾ ਕੋਈ ਸਟੇਜ ਤੇ ਕੋਈ ਕਹੇ ਮੈਂ ਵਿਦਵਾਨ ਹਾਂ ਕੋਈ ਇੱਕ ਸ਼ਬਦ ਨਹੀਂ ਬੋਲ ਸਕਦਾ ਉਹਦੇ ਹੁਕਮ ਤੋਂ ਬਿਨਾਂ ਕਮਲਾ ਪੱਤ ਉਹ ਕੌਣ ਹੈ ਵਾਹਿਗੁਰੂ ਉਹਨੇ ਖੰਡਾ ਪ੍ਰਥਮੇ ਸਾਜ ਕੇ ਖੰਡਾ ਦਾ ਅਰਥ ਇੱਥੇ ਮਾਇਆ ਮਾਇਆ ਸਾਜੀ ਫਿਰ ਬ੍ਰਹਮਾ ਵਿਸ਼ਨੂੰ ਸ਼ਿਵ ਤਿੰਨ ਦੇਵਤੇ ਸਾਜੇ ਸੰਸਾਰ ਦੀ ਰਚਨਾ ਕੀਤੀ ਜਿੱਥੇ ਕਮਲਾਪਤੀ ਸ਼ਬਦ ਆਵੇ ਨਾ ਇਹਨੂੰ ਕਹਿੰਦੇ ਨੇ ਮਾਇਆ ਦਾ ਪਤੀ ਪਰਮੇਸ਼ਰ ਜਿਸ ਦਿਨ ਇਹ ਮਾਇਆ ਦੇ ਨਾਲ ਉਹਨੇ ਕਲਪਤ ਦਾਮਤ ਸੰਬੰਧ ਬਣਾਇਆ ਕਲਪਤ ਦਾਮਤ ਸੰਬੰਧ ਦਾ ਅਰਥ ਹੁੰਦਾ ਕਲਪਿਆ ਹੋਇਆ ਸੰਬੰਧ ਜਿਹੜਾ ਸਦਾ ਲਈ ਨਾ ਹੋਵੇ ਜਿਸ ਦਿਨ ਉਹਨੇ ਮਾਇਆ ਨਾਲੋਂ ਸੰਬੰਧ ਤੋੜ ਲਿਆ ਇਹ ਸੰਸਾਰ ਲੈ ਹੋਊਗਾ ਕਿਉਂਕਿ ਚੌਕੀ ਸਾਹਿਬ ਦੇ ਵਿੱਚ ਵੀ ਆਉਂਦਾ ਹੈਗਾ ਵੀ ਇਹ ਅਕਾਲ ਪੁਰਖ ਵਾਹਿਗੁਰੂ ਤੈਂ ਹੀ ਪਸਾਰਾ ਕੀਤਾ ਜਿਸ ਦਿਨ ਤੈਂ ਸਵਾਸ ਅੰਦਰ ਨੂੰ ਖਿੱਚ ਲਿਆ ਸ੍ਰਿਸ਼ਟੀ ਸਾਰੀ ਨਾਸ਼ ਹੋ ਜਾਵੇ ਪਤਾ ਨਹੀਂ ਕਿੰਨੇ ਕੁ ਵਾਰ ਸ੍ਰਿਸ਼ਟੀ ਰਚੀ ਆ ਤੇ ਲੈ ਕੀਤੀ ਹੈ ਤੈਂ ਇਹ ਤਾਂ ਵਾਹਿਗੁਰੂ ਹੀ ਜਾਣਦਾ ਹੈ ਇਸ ਕਰਕੇ ਆਓ ਸਾਧ ਸੰਗਤ ਜੀ ਕਮਲਾ ਹਰ ਕੀਰਤਨ ਕਰੈ ਹਰ ਜਸ ਸੁਣੈ ਇਸ ਕਮਲਾ ਕੰਤਾ ਕਮਲਾ ਕੰਤਾ ਦਾ ਅਰਥ ਹੈ ਮਾਇਆ ਦਾ ਪਤੀ ਜਿਹੜਾ ਪਰਮੇਸ਼ਰ ਹੈ ਜਿਹੜੇ ਗੁਰਮੁਖ ਨੇ ਹਰ ਕੀਰਤਨ ਕਰੈ ਆਪਣੀ ਰਸਨਾ ਦੁਆਰਾ ਉਹਦੇ ਕੀਰਤਨ ਨੂੰ ਵਖਿਆਨ ਕਰਦੇ ਨੇ ਤੇ ਉਹਦੇ ਜਸ ਨੂੰ ਸ਼ਰਧਾ ਰੂਪੀ ਵਿਸ਼ਵਾਸ ਰੂਪੀ ਕੰਨਾਂ ਦੇ ਨਾਲ ਸੁਣਦੇ ਹਨ ਜੀ ਹਰ ਦਾਤਾ ਸਭ ਜਗਤ ਭਿਖਾਰੀਆ ਮੰਗਤ ਜਨ ਜਨਤਾ ਉਹ ਦਾਤਾ ਆਪਾਂ ਸਾਰੇ ਮੰਗਦੇ ਹਾਂ ਉਹਦੇ ਹਰ ਦਾਤਾ ਸਭ ਜਗਤ ਭਿਖਾਰੀਆ ਸਾਰਾ ਜਗਤ ਭਿਖਾਰੀ ਹੈ ਮੰਗਤ ਜਨ ਜਨਤਾ ਜਨ ਦਾ ਮੰਗਤ ਦਾ ਅਰਥ ਹੈ ਆਪਾਂ ਮੰਗਦੇ ਹਾਂ ਜਨ ਦਾ ਅਰਥ ਹੈ ਪੁਰਖ ਜਨਤਾ ਦਾ ਅਰਥ ਹੈ ਜੀਵ ਜੰਤੂ ਮੱਛਰ ਤੋਂ ਲੈ ਕੇ ਹਾਥੀ ਤੱਕ ਸੂਖਮ ਤੋਂ ਲੈ ਕੇ ਅਸਥੂਲ ਤੱਕ ਸਾਰੇ ਉਹਦੇ ਮੰਗਦੇ ਹਾਂ ਉਹ ਆਪਣਾ ਸਾਰਿਆਂ ਦਾ ਦਾਤਾ ਵਾਹਿਗੁਰੂ ਪਰਮੇਸ਼ਰ ਹੈ ਹਮ ਭੀਖਕ ਪੈਖਾਰੀ ਤੇਰੇ ਆਪਾਂ ਕੀ ਦਾਤ ਮੰਗਣੀ ਹੈ ਹਮ ਭੀਖਕ ਪੈਖਾਰੀ ਤੇਰੇ ਤੂੰ ਨਿਚ ਪਤ ਹੈ ਦਾਤਾ ਹੋ ਦਿਆਲ ਨਾਮ ਦੇ ਉਹ ਮੰਗਤ ਜਨ ਕੋ ਸਦਾ ਰਹੋ ਰੰਗ ਰਾਤਾ ਨਾਮ ਦੀ ਦਾਤ ਮੰਗਣੀ ਹੈ ਜਿਹਨੇ ਨਾਮ ਦੀ ਨਿਤਨੇਮ ਦੀ ਦਾਤ ਮੰਗ ਲਈ
ਆ ਰਿੱਧੀਆਂ ਸਿੱਧੀਆਂ ਨਿਧੀਆਂ ਤਾਂ ਉਹਦੇ ਪਿੱਛੇ ਤੁਰੀਆਂ ਫਿਰਨਗੀਆਂ ਸਾਧ ਸੰਗਤ ਜੀ। ਹਾਥੀ ਦੀ ਪੈੜ ਚ ਸਿਆਣੇ ਕਹਿੰਦੇ ਆ ਸਾਰਿਆਂ ਕੁਝ ਹੀ ਆ ਜਾਣਾ। ਇੱਥੇ ਆਪਾਂ ਕਿਸੇ ਤੇ ਰਾਜਾ ਖੁਸ਼ ਹੋ ਜਾਵੇ ਤੇ ਰਾਜਾ ਕਹੇ ਮੰਗ ਕੀ ਮੰਗਦਾ ਤੇ ਮੰਗਣ ਵਾਲਾ ਤੂੜੀ ਦੀ ਪੰਡ ਮੰਗ ਲਵੇ ਉਹਨੂੰ ਸਿਆਣਾ ਕਹਾਂਗੇ ਆਪਾਂ। ਘਾਹ ਦੀ ਪੰਡ ਮੰਗ ਲਵੇ ਰਾਜਾ ਖੁਸ਼ ਹੋਇਆ, ਕੋਈ ਮਹਿਲ ਮੰਗ, ਕੋਈ ਹੋਰ ਵੱਡੀ ਚੀਜ਼ ਮੰਗ। ਇਸ ਤਰ੍ਹਾਂ ਗੁਰੂ ਰਾਜਾ ਰਾਜਿਆਂ ਦਾ ਰਾਜਾ ਤੇ ਸਤਿਗੁਰੂ ਮਹਾਰਾਜ ਕੋਲੇ ਆ ਕੇ ਆ ਛੋਟੀਆਂ ਛੋਟੀਆਂ ਚੀਜ਼ਾਂ ਦੀ ਮੰਗ ਨਾ ਕਰਿਆ ਕਰੀਏ, ਇੱਕੋ ਹੀ ਗੱਲ ਕਿਹਾ ਕਰੀਏ, ਤੇਰੀ ਪਨਹਿ ਖੁਦਾਏ ਤੂੰ ਬਖਸ਼ੰਦਗੀ, ਸੇਖ ਫਰੀਦਾ ਖੈਰ ਦੀਜੈ ਬੰਦਗੀ। ਇਹ ਕਹਿ ਕੇ ਦੇਖੋ ਸਵੇਰੇ ਸ਼ਾਮ, ਬਾਕੀ ਦੇ ਕਾਰਜ ਤਾਂ ਆਪੇ ਹੋਈ ਜਾਣੇ ਨੇ। ਕਿਉਂ ਗੁਰਬਾਣੀ ਕਹਿੰਦੀ ਆ ਆ ਚਿੰਤ ਕੰਮ ਕਰੇ ਪ੍ਰਭ ਤਿਨਕੇ ਜਿਨ ਹਰ ਕਾ ਨਾਮ ਪਿਆਰਾ। ਜਿਨ੍ਹਾਂ ਨੂੰ ਹਰੀ ਦਾ ਨਾਮ ਪਿਆਰਾ ਹੈ ਉਹਨਾਂ ਦੇ ਕੰਮ ਵਾਹਿਗੁਰੂ ਆਟੋਮੈਟਿਕ ਕਰੀ ਜਾਂਦਾ, ਅਚਿੰਤ ਆਪਣੇ ਆਪੇ ਸੁੱਤੇ ਸੁੱਤੇ ਉਹਨਾਂ ਦੇ ਕਾਰਜ ਹੋਈ ਜਾਂਦੇ ਨੇ ਜਿਨ੍ਹਾਂ ਨੂੰ ਨਿਤਨੇਮ ਨਾਲ ਪਿਆਰ ਹੈ। ਇਸ ਕਰਕੇ ਨਿਤਨੇਮ ਦੀ ਦਾਤ ਮੰਗੀਏ ਸਵੇਰੇ ਸ਼ਾਮ ਜਦੋਂ ਵੀ ਮੱਥਾ ਟੇਕੀਏ ਮਹਾਰਾਜ ਨੂੰ। ਸੋ ਆਪਾਂ ਸਾਰੇ ਉਹਦੇ ਮੰਗਦੇ ਹਾਂ ਹਰ ਦਾਤਾ ਸਭ ਜਗਤ ਭਖਾਰੀ ਆ, ਸਾਰਾ ਜਗਤ ਭਖਾਰੀ ਆ। ਮੰਗਤ ਜਨ ਜਨਤਾ ਜਨ ਪੁਰਖ, ਜਨਤਾ ਤੋਂ ਭਾਵ ਜੀਵ ਜੰਤੂ, ਸੂਖਮ ਤੋਂ ਲੈ ਕੇ ਸਥੂਲ, ਕੀੜੀ ਤੋਂ ਲੈ ਕੇ ਹਾਥੀ ਤੱਕ ਸਾਰੇ ਉਹਦੇ ਮੰਗਤੇ ਹਨ ਜੀ। ਹਰ ਦੇਵੋ ਦਾਨ ਦਿਆਲ ਹੋਏ ਵਿੱਚ ਪਾਤਰ ਕਿਰਮ ਜਨਤਾ। ਬੇਨਤੀ ਕਰੀਏ ਸੱਚੇ ਪਾਤਸ਼ਾਹ ਜੀ ਸਾਨੂੰ ਰੋਜੀ ਦਾ ਦਾਨ ਦੇ ਦਿਓ। ਹਰ ਦੇਵੋ ਦਾਨ ਦਿਆਲ ਹੋਏ ਤੇ ਗਿਆਨ ਦਾ ਦਾਨ ਦੇ ਦਿਓ, ਗਿਆਨ ਦੇ ਦਿਓ ਸਾਨੂੰ ਰੋਜੀ ਰੂਪੀ ਗਿਆਨ, ਰੋਜੀ ਰੂਪੀ ਦਾਨ ਵੀ ਦਿਓ। ਕਿਉਂਕਿ ਤੁਸੀਂ ਅੱਗੇ ਜੋ ਬਚਨ ਆਇਆ ਹੈ ਹਰ ਦੇਵੋ ਦਾਨ ਦਿਆਲ ਹੋਏ ਵਿੱਚ ਪਾਥਰ ਕ੍ਰਿਮ ਜਨਤਾ, ਕ੍ਰਿਮ ਦਾ ਅਰਥ ਹੈ ਕੀੜੇ, ਤੁਸੀਂ ਤਾਂ ਪੱਥਰ ਦੇ ਕੀੜਿਆਂ ਨੂੰ, ਕ੍ਰਿਮ ਦਾ ਅਰਥ ਹੈ ਕ੍ਰਿਮ ਜਨਤਾ, ਕਿਰਮ ਪੱਥਰ ਦੇ ਕੀੜਿਆਂ ਨੂੰ ਰੋਜੀ ਦਿੰਦੇ ਹੋ, ਸਾਨੂੰ ਕਿਰਪਾ ਕਰਕੇ ਰੋਜੀ ਰੂਪੀ ਦਾਨ ਦਿਓ। ਨੰਬਰ ਦੋ ਗਿਆਨ ਰੂਪੀ ਦਾਨ ਦੇ ਦਿਓ, ਗਿਆਨ ਬਖਸ਼ਿਸ਼ ਕਰ ਦਿਓ ਸਾਨੂੰ। ਸੋਝੀ ਆ ਜਾਵੇ ਕਿ ਸੰਸਾਰ ਤੇ ਸਾਡਾ ਮਿਸ਼ਨ ਕੀ ਆ, ਆਉਣ ਦਾ ਕਿਉਂ ਅਸੀਂ ਆਏ ਹਾਂ, ਇਹ ਦਾਨ ਦੇ ਦਿਓ ਜੀ ਕਿਰਪਾ ਕਰਕੇ। ਜਨ ਨਾਨਕ ਨਾਮ ਤੇ ਆਇਆ ਗੁਰਮੁਖ ਧਨਵੰਤਾ। ਜਿਨ੍ਹਾਂ ਨੇ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕੀਤਾ ਹੈ ਉਹ ਗੁਰਮੁਖ ਧਨਵੰਤਾ ਤੋਂ ਭਾਵ ਹੈ ਧਨਾੜ ਹਨ, ਵੱਡੇ ਕਰਮਾਂ ਵਾਲੇ ਨੇ, ਧਨਾੜ ਨੇ ਉਹ ਪੁਰਖ ਜਿਨ੍ਹਾਂ ਨੇ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕੀਤਾ ਹੈ ਜੀ। ਸਲੋਕ ਮਹਲਾ ਤੀਜਾ। ਇੱਥੇ ਅਗਲਾ ਸ਼ਬਦ ਪ੍ਰਾਰੰਭ ਹੋਣ ਲੱਗਿਆ ਕਿਉਂਕਿ 7:22 ਹੋਏ ਨੇ, 8 ਮਿੰਟ ਦਾ ਸਮਾਂ ਬਾਕੀ ਹੈ। ਸਾਧ ਸੰਗਤ ਜੀ ਇਹ ਜਿਹੜਾ ਸ਼ਬਦ ਹੈ, ਇਹ ਜਿਹੜਾ ਬੇਣੀ ਪੰਡਿਤ ਆਇਆ ਸੀ ਮਹਾਰਾਜ ਕੋਲੇ ਕਰਮ ਕਾਂਢੀ ਸੀ, ਲੰਗਰ ਚ ਸ਼ੰਕਾ ਕਰਕੇ ਚਲਿਆ ਗਿਆ ਸੀ, ਪਰਸੋਂ ਵਿਚਾਰ ਕੀਤੀ ਸੀ ਆਪਾਂ, ਇਹ ਬੇਣੀ ਪੰਡਿਤ ਨੂੰ ਉਪਦੇਸ਼ ਦੇ ਰਹੇ ਨੇ ਸਤਿਗੁਰੂ ਇਸ ਸ਼ਬਦ ਦੇ ਜ਼ਰੀਏ। ਵੀ ਕੀ ਉਪਦੇਸ਼ ਦਿੰਦੇ ਨੇ? ਸਰਵਣ ਕਰੋ ਜੀ, ਪੜਨਾ ਗੁਣਨਾ ਸੰਸਾਰ ਕੀ ਕਾਰ ਹੈ, ਅੰਤਰ ਅੰਦਰ ਤ੍ਰਿਸ਼ਨਾ ਵਿਕਾਰ। ਹੇ ਪੰਡਿਤ, ਪੜ੍ਹਨਾ ਵੇਦ ਸ਼ਾਸਤਰ ਪੜ੍ਹਨੇ, ਗੁਣਨਾ ਵਿਚਾਰਨੇ, ਇਹ ਤਾਂ ਸੰਸਾਰ ਨੇ ਖੇਡ ਬਣਾ ਛੱਡੀ, ਕਾਰ ਹੈ ਤਾਂ ਧੰਦਾ ਬਣਾ ਛੱਡਿਆ, ਅੰਦਰ ਤਾਂ ਤ੍ਰਿਸ਼ਨਾ ਹੈ ਰਸਾਂ ਕਸਾਂ ਦੀ ਤੇ ਕਾਮ ਆਦਿਕ ਵਿਕਾਰਾਂ ਦੇ ਫੁਰਨੇ ਆਉਂਦੇ ਨੇ। ਪੜ੍ਹਨਾ ਗੁਣਨਾ ਸੰਸਾਰ ਕੀ ਕਾਰ ਹੈ, ਇਹ ਤਾਂ ਇੱਕ ਖੇਡ ਬਣਾ ਛੱਡੀ ਹੈ, ਕਾਰ ਬਣਾ ਛੱਡੀ ਹੈ, ਇੱਕ ਧੰਦਾ ਬਣਾ ਛੱਡਿਆ। ਇਸ ਕਰਕੇ ਇਹੋ ਜਿਹੇ ਪੜ੍ਹੇ ਦਾ ਕੋਈ ਫਾਇਦਾ ਨਹੀਂ ਜਿਹਦੇ ਅੰਦਰ। ਪੜ੍ਹਨਾ ਵੀ 3 ਤਰ੍ਹਾਂ ਦਾ ਹੁੰਦਾ ਹੈਗਾ,
ਮਗਜ ਖਾਣ ਦੀ ਤਰ੍ਹਾਂ, ਮਾਸ ਖਾਣ ਦੀ ਤਰ੍ਹਾਂ, ਹੱਡੀਆਂ ਚੱਬਣ ਦੀ ਤਰ੍ਹਾਂ ਸਮਾਂ ਨੀ ਵਿਸਤਾਰ ਵਿੱਚ ਜਾਣਦਾ। ਸਾਧ ਸੰਗਤ ਜੀ, ਹੱਡੀਆਂ ਚੱਬਣ ਦੀ ਤਰ੍ਹਾਂ ਕੀ ਆ? ਪੜ੍ਹਨਾ ਜਿਵੇਂ ਕੁੱਤਾ ਹੁੰਦਾ, ਮੂੰਹ ਚ ਹੱਡੀ ਲੈ ਲੈਂਦਾ, ਹੱਡੀ ਦੇ ਵਿੱਚੋਂ ਨਿਕਲਦਾ ਖੂਨ, ਉਹਦੇ ਦੰਦਾਂ ਚੋਂ ਨਿਕਲਦਾ, ਉਹ ਸੋਚਦਾ ਮੈਨੂੰ ਹੱਡੀ ਚੋਂ ਰਸ ਆ ਰਿਹਾ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਇੱਕ ਹੁੰਦਾ ਗਾ ਮਾਸ ਖਾਣ ਦੀ ਤਰ੍ਹਾਂ, ਮਾਸ ਖਾਣ ਦੀ ਤਰ੍ਹਾਂ ਜਿਵੇਂ ਕਿ ਆਪ ਜੋ ਕਥਾ ਸੁਣਾਉਣੀ ਹੈ ਉਹ ਤੇ ਸਾਧ ਸੰਗਤ ਆਪ ਚੱਲਣਾ ਨਾ, ਆਪਣਾ ਤੇ ਆਪਣੇ ਪਰਿਵਾਰ ਦਾ ਪੈਸੇ ਇਕੱਠੇ ਕਰਕੇ ਸਾਧ ਸੰਗਤ ਜੀ ਪੇਟ ਪਾਲੀ ਜਾਣਾ, ਇਹਨੂੰ ਕਹਿੰਦੇ ਨੇ ਮਾਸ ਖਾਣ ਦੀ ਤਰ੍ਹਾਂ। ਮਗਜ ਖਾਣ ਦੀ ਤਰ੍ਹਾਂ ਕਹਿਣ ਤੋਂ ਭਾਵ ਹੈ ਜੋ ਕਥਾ ਕਰਨੀ ਹੈ ਉਹਦੇ ਅਕੋਰਡਿੰਗਲੀ ਆਪਣਾ ਜੀਵਨ ਵੀ ਬਸਰ ਕਰਨਾ, ਕਥਾ ਦਾ ਰੂਪ ਹੋ ਜਾਣਾ। ਸਾਧ ਸੰਗਤ ਜੀ ਇਹਨੂੰ ਕਹਿੰਦੇ ਹੈ ਮਗਜ ਖਾਣ ਦੀ ਤਰ੍ਹਾਂ। ਇਸ ਕਰਕੇ ਪੜ੍ਹਨਾ ਵੀ ਕਈ ਪ੍ਰਕਾਰ ਦਾ, ਪੜ੍ਹਨਾ ਗੁਣਨਾ ਸੰਸਾਰ ਕੀ ਕਾਰ ਹੈ, ਪਰ ਜ਼ਿਆਦਾਤਰ ਤਾਂ ਪੰਡਿਤ ਜੀ ਲੋਕਾਂ ਨੇ ਕਾਰ ਹੀ ਬਣਾ ਛੱਡੀ ਹੈ, ਧੰਦਾ ਹੀ ਬਣਾ ਛੱਡਿਆ ਹੈ। ਬਿਨ ਅੰਦਰ ਆਪ ਕਮਾਈ ਨਹੀਂ ਕਰਨੀ, ਹੋਰਾਂ ਨੂੰ ਉਪਦੇਸ਼ ਦੇਣ ਜਾਣਾ, ਅੰਦਰ ਉਹਨਾਂ ਦੇ ਤ੍ਰਿਸ਼ਨਾ ਰਸਾਂ ਕਸਾਂ ਦੀ ਤੇ ਵਿਕਾਰ ਪ੍ਰਬਲ ਹੁੰਦੇ ਹਨ। ਹਉ ਮੈਂ ਵਿੱਚ ਸਭ ਪੜ ਥੱਕੇ ਦੂਜੇ ਪਾਏ ਖੁਆਰ। ਹਉਮੈ ਵਿੱਚ ਜਿਹੜਾ ਪੜ੍ਹਨਾ ਹੈ ਨਾ, ਹਉਮੈ ਵਿੱਚ ਪੜ੍ਹਨਾ ਹੈ ਜਿਹੜਾ ਨਾ, ਉਹ ਮੂਰਖ ਹੈ ਜਿਹੜਾ ਹਉਮੈ ਦੇ ਵਿੱਚ ਕਹਿੰਦਾ ਮੈਂ ਵਿਦਵਾਨ ਬਣ ਗਿਆ। ਹਉਮੈ ਵਿੱਚ ਤਾਂ ਬਹੁਤ ਲੋਕ ਪੜ੍ਹ ਕੇ ਥੱਕ ਗਏ ਨੇ। ਦੂਜੇ ਪਾਏ ਖੁਆਰ ਬੜੇ ਮਿਲੇ ਆ ਕਈ, ਅਸੀਂ ਜੀ ਬਾਈਬਲ ਪੜ੍ਹ ਲਈ, ਅਸੀਂ ਜੀ ਇੰਨੇ ਗ੍ਰੰਥ ਪੜ੍ਹ ਲਏ। ਇੱਕ ਰਿਸ਼ੀਕੇਸ਼ ਮਿਲਿਆ ਸਾਨੂੰ 7-8 ਸਾਲ ਪਹਿਲਾਂ, ਕਹਿੰਦਾ ਮੈਂ ਬੜੇ ਗ੍ਰੰਥ ਪੜ੍ਹੇ, ਬੜੀਆਂ ਕਿਤਾਬਾਂ ਪੜ੍ਹੀਆਂ, ਨਿਤਨੇਮ ਸ਼ਾਇਦ ਕਰਦਾ ਨਾ ਹੋਵੇ। ਇਹੋ ਜਿਹੀ ਪੜ੍ਹਾਈ ਕਿਸੇ ਕੰਮ ਨਹੀਂ ਜਿਹੜੀ ਹਉਮੈ ਦੇ, ਵਿਦਿਆ ਨਹੀਂ ਮਾੜੀ, ਵਿਦਿਆ ਦਾ ਮਾਣ ਮਾੜ ਹੈ, ਜਿਹੜੀ ਹਉਮੈ ਦੇ ਅਧੀਨ ਕੀਤੀ ਗਈ ਆ ਉਹ ਕਿਸੇ ਕੰਮ ਨਹੀਂ, ਉਹ ਕਿਤੇ ਕੰਮ ਨਹੀਂ ਆਉਂਦੀ। ਸਾਧ ਸੰਗਤ ਜੀ ਪੜ੍ਹ ਪੜ੍ਹ ਗੱਡੀ ਲੱਦੀ ਹੈ, ਪੜ੍ਹ ਪੜ੍ਹ ਗੱਡੀ ਲੱਦੀ ਵਾਲਾ ਹੀ ਕੰਮ ਹੈ ਉਹ ਤਾਂ। ਫਿਰ ਇੱਕ ਅਕੋਰਡਿੰਗਲੀ ਆਪਣਾ ਪ੍ਰੈਕਟੀਕਲੀ ਜੀਵਨ ਜਿਉਣਾ ਜੋ ਗੁਰਬਾਣੀ ਸਿੱਖਿਆ ਦਿੰਦੀ ਹੈ, ਆਪ ਵੀ ਨਾਮ ਜਪਣਾ, ਫੇਰ ਉਹ ਬਚਨਾਂ ਦਾ ਦੂਜੇ ਤੇ ਅਸਰ ਹੋਵੇਗਾ। ਇੱਕ ਹਉਮੈ ਦੇ ਅਧੀਨ ਪੜ੍ਹਨਾ, ਹਉਮੈ ਦੇ ਅਧੀਨ ਪੜ੍ਹ ਪੜ੍ਹ ਕੇ ਲੋਕ ਥੱਕ ਗਏ ਨੇ ਬੜੇ। ਦੂਜੇ ਭਾਏ ਖੁਆਰ, ਦੂਜੇ ਭਾਏ ਦਵੈਸ਼ ਭਾਵ ਅੰਦਰੋਂ ਖਤਮ ਨਹੀਂ ਹੁੰਦੀ, ਦਵੈਦ ਭਾਵ ਨਾਲ ਪਿਆਰ ਹੋਣ ਕਰਕੇ ਖੱਜਲ ਖੁਆਰ ਹੁੰਦੇ ਹਨ ਜੀ ਐਸੇ ਜਿਹੜੇ ਹਉਮੈ ਦੇ ਅਧੀਨ ਪੜ੍ਹਦੇ ਨੇ। ਅੰਦਰੋਂ ਦਵੈਤ ਜਿਹੜੀ ਆ ਜਾਂਦੀ ਨੀ, ਨਾਮ ਜਪਣ ਨਾਲ ਦਵੈਤ ਜਾਂਦੀ ਆ, ਨਾਮ ਜਪਦੇ ਨੀ। ਨਿਰਾਪੁਰਾ ਗ੍ਰੰਥ ਪੜ੍ਹਨ ਨਾਲ ਗੱਲ ਨਹੀਂ ਬਣੇਗੀ ਜਿੰਨਾ ਸਮਾਂ ਨਾਮ ਨੂੰ ਹਿਰਦੇ ਚ ਨਹੀਂ ਵਸਾਵਾਂਗੇ। ਸੋ ਪੜਿਆ ਸੋ ਪੰਡਿਤ ਬਿਨਾ ਗੁਰ ਸ਼ਬਦ ਕਰੇ ਵਿਚਾਰ। ਉਹੀ ਪੜਿਆ ਅਸਲ, ਉਹੀ ਪੰਡਿਤ ਬਿਨਾ ਤੋਂ ਭਾਵ ਸਿਆਣਾ ਪੰਡਿਤ ਹੈ ਕੌਣ? ਜਿਹੜਾ ਹਉਮੈ ਨੂੰ ਛੱਡ ਕੇ ਗੁਰ ਸ਼ਬਦ ਦੀ ਵਿਚਾਰ ਕਰਦਾ, ਗੁਰ ਸ਼ਬਦ ਕਰੇ ਵਿਚਾਰ, ਗੁਰ ਸ਼ਬਦ ਦੀ ਵਿਚਾਰ ਕਰਨੀ, ਗੁਰ ਸ਼ਬਦ ਨੂੰ ਹਿਰਦੇ ਚ ਵਸਾਉਣਾ, ਇਹੀ ਅਸਲ ਪੜ੍ਹਾਈ ਹੈ। ਬਾਕੀ ਤਾਂ ਸਾਰੀ ਹਉਮੈ ਦੇ ਵਿੱਚ ਹੀ ਆ ਗਈ। ਫਿਰ ਉਹੀ ਅਸਲ ਪੜਿਆ ਹੈ, ਉਹੀ ਪੰਡਿਤ ਬੀਨਾ ਤੋਂ ਭਾਵ ਅਸਲ ਗੁਣੀ ਗਿਆਨੀ ਵਿਦਵਾਨ ਹੈ ਜਿਹੜਾ ਗੁਰ ਸ਼ਬਦ ਦੀ ਵਿਚਾਰ ਕਰਦਾ, ਗੁਰ ਸ਼ਬਦ ਨੂੰ ਹਿਰਦੇ ਚ ਵਸਾਉਂਦਾ ਹੈ। ਅੰਦਰ ਖੋਜੇ ਤਤ ਲਹਿ ਪਾਏ ਮੁਖ ਦੁਆਰ। ਅੰਦਰ ਆਪਣੇ ਬੰਦੇ ਖੋਜ ਦਿਲ ਹਰ ਰੋਜ, ਫਿਰ ਨਾ ਪਰੇਸ਼ਾਨੀ ਮਾਹੇ। ਉਹ ਬੰਦੇ ਆ ਆਪਣੇ ਅੰਦਰੋਂ ਖੋਜ ਲੈ ਦਿਲ ਨੂੰ, ਰੋਜ਼ਾਨਾ ਖੋਜ ਕਰ, ਵੱਡੀਆਂ ਵੱਡੀਆਂ ਖੋਜਾਂ ਤਾਂ ਕਰੀ ਜਾਂਦਾ ਤੂੰ, ਕੀ ਕਦੇ ਅੰਦਰ ਵੀ ਖੋਜਿਆ ਆਪਣਾ? ਕਿਉਂਕਿ
ਅੰਦਰ ਵਾਹਿਗੁਰੂ ਪਰਮੇਸ਼ਰ ਦਾ ਵਸ ਹੈ। ਸਾਇੰਸਦਾਨਾਂ ਨੇ ਕਿੰਨੀਆਂ ਕਿੰਨੀਆਂ ਖੋਜਾਂ ਕਰ ਲਈਆਂ। ਜੇ ਕੋਈ ਪੁੱਛਣ ਵਾਲਾ ਹੋਵੇ ਭਾਈ ਕਦੇ ਅੰਦਰ ਵੀ ਖੋਜਿਆ, ਕੋਈ ਵਿਰਲਾ ਹੋਊ ਜਿਹੜਾ ਅੰਦਰ ਦੀ ਵੀ ਖੋਜ ਕਰਦਾ। ਸਾਧ ਸੰਗਤ ਜੀ ਬਾਹਰਲੀਆਂ ਖੋਜਾਂ ਤਾਂ ਕਰੀ ਜਾਣਾ ਹੈ। ਸਤਿਗੁਰੂ ਕਹਿੰਦੇ ਅੰਦਰ ਖੋਜਿਆ ਤੱਤ ਲਹਿ, ਅੰਦਰ ਖੋਜ ਕਰ ਲੈ ਫਿਰ ਤੈਨੂੰ ਤੱਤਵ ਦਾ ਗਿਆਨ ਮਿਲ ਜਾਵੇਗਾ। ਜਦੋਂ ਤੱਤ ਗਿਆਨ ਮਿਲ ਗਿਆ ਪਾਏ ਮੋਖ ਦੁਆਰ, ਫਿਰ ਮੁਕਤੀ ਦਾ ਦੁਆਰਾ ਤੈਨੂੰ ਪ੍ਰਾਪਤ ਹੋ ਜਾਵੇਗਾ, ਜੰਮਣ ਮਰਨ ਤੋਂ ਰਹਿਤ ਹੋ ਜਾਵੇਗਾ। ਜਦੋਂ ਅੰਦਰੋਂ ਖੋਜ ਲਿਆ, ਤੱਤਵ ਗਿਆਨ ਪ੍ਰਾਪਤ ਕਰ ਲਿਆ, ਗੁਣ ਨਿਧਾਨ ਹਰ ਪਾਇਆ ਸਹਿਜ ਕਰੇ ਵਿਚਾਰ। ਗੁਣ ਨਿਧਾਨ, ਨਿਧਾਨ ਦਾ ਅਰਥ ਹੈ ਖਜ਼ਾਨਾ। ਗੁਣਾਂ ਦੇ ਨਿਧਾਨ ਪਰਮੇਸ਼ਰ ਨੂੰ ਉਹ ਪਾ ਲੈਂਦੇ ਨੇ। ਕੌਣ? ਸਹਿਜ ਕਰੇ ਵਿਚਾਰ, ਜਿਹੜੇ ਸਹਿਜ ਅੰਦਰ ਸਹਿਜਤਾਈ ਦੇ ਨਾਲ ਸ਼ਬਦ ਦੀ ਵਿਚਾਰ ਕਰਦੇ ਹਨ, ਉਹ ਗੁਣਾਂ ਦੇ ਨਿਧਾਨ, ਗੁਣਾਂ ਦੇ ਖਜ਼ਾਨੇ ਵਾਹਿਗੁਰੂ ਪਰਮੇਸ਼ਰ ਨੂੰ ਪਾ ਲੈਂਦੇ ਹਨ ਜੀ। ਧੰਨ ਵਪਾਰੀ ਨਾਨਕਾ ਜਿਸ ਗੁਰਮੁਖ ਨਾਮ ਆਧਾਰ। ਸਤਿਗੁਰੂ ਮਹਾਰਾਜ ਕਹਿੰਦੇ ਉਹ ਵਪਾਰੀ, ਧੰਨ ਵਪਾਰੀ, ਨਾਮ ਦਾ ਵਪਾਰੀ ਧੰਨ ਹੈ। ਕੌਣ? ਜਿਸ ਗੁਰਮੁਖ, ਜਿਹੜੇ ਗੁਰਮੁਖ ਨੂੰ ਨਾਮ ਦਾ ਆਧਾਰ ਆਸਰਾ ਹੈ, ਉਹ ਗੁਰਮੁਖ ਰੂਪ ਵਪਾਰੀ ਧੰਨਤਾ ਦੇ ਯੋਗ ਹੈ। ਵਣਜ ਕਰੋ ਵਣਜਾਰੇ ਹੋ, ਵੱਖਰ ਲਿਓ ਸੰਭਾਲ, ਐਸੀ ਵਸਤ ਵਸਾਈ ਹੈ ਜੈਸੀ ਨਿਭ ਹੈ ਨਾਲ, ਐਸੀ ਵਸਤੂ ਦਾ ਵਣਜ ਕਰ ਜਿਹੜੀ ਤੇਰੇ ਨਾਲ ਨਿਭਣ ਵਾਲੀ ਹੈ, ਉਹ ਹੈ ਨਾਮ। ਉਹ ਗੁਰਮੁਖ ਹੈ ਜਿਹੜਾ ਭਾਈ, ਉਹ ਧਨਾੜ ਹੈ, ਉਹੀ ਵੱਡਾ ਵਪਾਰੀ ਹੈ। ਧੰਨ ਵਪਾਰੀ, ਉਹ ਵਪਾਰੀ, ਉਹ ਧੰਨ ਹੈ ਜਿਹੜਾ ਨਾਮ ਦਾ ਵਪਾਰੀ ਹੈ। ਧੰਨ ਵਪਾਰੀ ਨਾਨਕਾ ਜਿਸ ਗੁਰਮੁਖ ਨਾਮ ਆਧਾਰ, ਜਿਹੜੇ ਗੁਰਮੁਖ ਨੇ ਨਾਮ ਦਾ ਆਸਰਾ ਤੱਕ ਲਿਆ, ਉਹ ਗੁਰਮੁਖ ਰੂਪ ਵਪਾਰੀ ਧੰਨਤਾ ਦੇ ਯੋਗ ਹੈ। ਆਓ ਇੱਥੇ ਸ਼ਬਦ ਦੀ ਸਮਾਪਤੀ ਹੈ, ਸਮਾਂ ਵੀ ਹੋ ਲਿਆ, 7:29 ਹੋ ਗਏ, 1 ਮਿੰਟ ਬਾਕੀ ਹੈ। ਹੁਣ ਆਪਾਂ ਅਖੀਰਲੀਆਂ 2 ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰਾਂਗੇ। ਸ਼ਬਦ ਦਾ ਇਹਦਾ ਭਾਵ ਹੈ ਵੀ ਪੜ੍ਹਨਾ ਰੁੜਨਾ ਸੰਸਾਰ ਨੇ ਖੇਡ ਪ੍ਰਕਾਰ ਬਣਾਈ ਹੋਈ ਹੈ, ਇੱਕ ਧੰਦਾ। ਜਿੰਨਾ ਸਮਾਂ ਸ਼ਬਦ ਦੀ ਵਿਚਾਰ ਨਹੀਂ ਕਰਾਂਗੇ, ਸ਼ਬਦ ਨੂੰ ਹਿਰਦੇ ਚ ਨਹੀਂ ਵਸਾਵਾਂਗੇ, ਇਹੋ ਜਿਹਾ ਪੜਿਆ ਹੋਇਆ ਸਾਧ ਸੰਗਤ ਜੀ ਇਹ ਹਉਮੈ ਦੇ ਅਧੀਨ ਹੀ ਆ ਜਾਵੇਗਾ, ਇਹ ਕਿਸੇ ਕੰਮ ਨਹੀਂ। ਜਦੋਂ ਸ਼ਬਦ ਨੂੰ ਅੰਦਰ ਵਸਾ ਲਵਾਂਗੇ, ਅੰਦਰੋਂ ਤੱਤਵ ਗਿਆਨ ਦੀ ਪ੍ਰਾਪਤੀ ਹੋਵੇਗੀ, ਮੁਕਤੀ ਦਾ ਦਰਵਾਜ਼ਾ ਫਿਰ ਮਿਲੇਗਾ। ਆਓ ਹੁਣ 2 ਪੰਕਤੀਆਂ ਪੜ੍ਹ ਕਰਕੇ ਸਮਾਪਤੀ ਹੈ। ਸਾਰੀਆਂ ਸੰਗਤਾਂ ਦਾ ਧੰਨਵਾਦ, ਵਿਸ਼ੇਸ਼ ਕਰਕੇ ਗੁਰਮੁਖ ਪਿਆਰੇ ਜੋ ਕਥਾ ਰਿਕਾਰਡ ਕਰਦੇ ਨੇ, ਇਹਨਾਂ ਤੇ ਸਤਿਗੁਰੂ ਅਸੀਂ ਕਿਰਪਾ ਰੱਖਣ। ਆਓ 2 ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ ਜੀ। ਗੁਣ ਨਿਧਾਨ ਹਰ ਪਾਇਆ ਸਹਿਜ ਕਰੇ ਵਿਚਾਰ, ਧੰਨ ਵਪਾਰੀ ਨਾਨਕਾ ਜਿਸ ਗੁਰਮੁਖ ਨਾਮ ਆਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੰਡੋਤ ਵੰਦਨੋ ਨਿਕਵਾਰ, ਸਰਬ ਕਲਾ ਸਮਰਥ, ਡੋਲਣ ਤੇ ਰੱਖੋ ਪ੍ਰਭੂ।